कबीर एक करी आदि करी आदु आदि हूं ते आद भगतन शेती गोष्ट जो किन्ने सो लाभ। सतसंगत कैसी जानी है जिथे एको नाम वखाणी है। एको नाम हुक्म है नानक सतगुर दिया बुझाए जियो। कहो टल गुर सेवी अहनिस सहज सुभाए। दर्शन परसे गुरु कै जन्म मरण दुख जाए। दर्शन परसे गुरु कै जन्म मरण दुख जाए। सतनाम जी वाहिगुरु साहिब जी। मन्ना पावहे मोख द्वार मन्ना परवार साधार। मन्ना पावहे मोख द्वार मन्ना परवार साधार। मन्ना तरै तारे गुरसिख मन्ना नानक पवहे ना भिख। ऐसा नाम निरंजन होए जे को मन जाने मन कोए। ऐसा नाम निरंजन होए जे को मन जाने मन कोए। वाहिगुरु जी का खालसा वाहिगुरु जी की फतेह। सचे पातशाह धन साहिब श्री गुरु ग्रंथ साहिब जी महाराज सतगुरु जी की कृपा सदका गुरबाणी कथा संथ्या की क्लास विच आपां एकत्र होए हां रोजाना की तरह। महाराज जी की कृपा नाल 14 पौड़ियां श्री जप जी साहिब जी दियां संपूर्ण होईयां हन। 15वीं पौड़ी का पाठ आप जी ने सरवण किया है जो वाहिगुरु के नाम के मनण की बख्शिश है। ये सतगुरु जी ने 4 पौड़ियां मन्ने दियां कथन कीतियां ते उन्हां चौहां विचों ये अखीरली पौड़ी है जो नाम के मनण का महात्मा सतगुरु जी ने कथन किया है। सतगुरु जी ने तो ये आग्या की सी कि जड़ा वाहिगुरु के नाम के उपर निश्चा कर लैंदा है उहदी गत चाल उहदी गत मर्यादा उहदी गत रीति कही नहीं जा सकती। तो फिर सिद्धा ने बेनती की सी कि महाराज जिन्नी कही जा सकती महाराज सानू उन्नी तो दसो। तो फिर सतगुरु पातशाह जी महाराज जी ने यह बख्शिश की सी कि वाहिगुरु के नाम नू जड़ा मनन करदा निश्चा करता है वाहिगुरु जी के उपर जिन्हों भरोसा आ जाता है। सतगुरु पातशाह जी महाराज ने फिर दसियां इन्नियां बख्शां कि उन्हों रस्ते विच कोई ठाक नहीं पैंदी वाहिगुरु के मार्ग विच चलण नूं कोई रोक नहीं पैंदी। तो बड़ी पत इज्जत दे सहत वह संसार विच भी प्रगट हो जाते हैं परलोक च भी उन्हों का जस छा जाता है। महाराज कहिंदे इहो जे धर्म के राह ते उह चलदे आ के नाम दे उपर निश्चा करन नाल उहनां दा धर्म दे नाल संबंध जिहड़ा ना उह पै जांदा है। पक्के धर्मी हुंदे आ सच्चे पातशाह जी कहिंदे वाहिगुरु दा नाम दे उपर निश्चा करन वाले उहनां नूं सारे थावां दी खबर हुंदी है। को
कोई यहो जी उन्हें कोई चीज़ लुकी छुपी नहीं। महाराज कहिंदे उन्हां दी बुद्धि दे अंदर ज्ञान दा प्रकाश हुंदा है, वो किसी प्रकार ये चोटा नहीं लोक विच ना परलोक विच खांदे। ते महाराज कहिंदे उन्हां नूं जमां दे नाल नहीं जाना पैंदा, वो तां भाई वाहिगुरू दे सरूप विच अभेद होए रहिंदे आ। वाहिगुरू ते सतगुरु जी कहिंदे भाई वो सदा लई मुक्त पुरख हुंदे आ जो वाहिगुरु जी दे नाम दा मनन करदे आ। तो पहला आपां पाठ वल ध्यान दईए, जिदा पिछलियां पौड़ियां दा निजम सीगा उस निजम विच मन्ना दलावां नाल उचारण करना ते विश्राम भी जिहड़ा है वह मन्ने दे उत्ते मन्ना दे उपर लगदा है। ते मन्ना पावहे मोख द्वार, मोख कहना मुख द्वार नहीं कहना, मुख द्वार तो हुंदा वी जिहड़ा जिवें घर दे होर भी दरवाजे होण ते फिर उन्हां विचों जिहड़ा सब तो वड्डा दरवाजा ते जिहनूं मेन एंट्रस कहिंदे आ मेन दरवाजा वह मुख द्वार वह हो जाता। आपां जिहड़ी जिहड़ियां ये महारनी दे अंदर आपां मात्रा सिखदे आ ना तो उन्हां मात्रा विचों सानूं ये मतलब कि जानना पैना कि दीर्घ जिहड़ी मात्रा है, दीर्घ दा भाव हुंदा लंबी, जिहड़ी लंबी मात्रा है उन्हूं लंबा ही उचारना पैंदा तां शब्द दा उचारण शुद्ध हुंदा, नहीं तो फिर शब्द का उचारण शुद्ध नहीं हुंदा, होड़ा लगा। पर इन्हूं पढ़ दिंदे मन्ना पावहे मुख द्वार नहीं मोख द्वार, मम्मी होड़ा मो जिवें तीन लघु गति है ना चालां, एक मुक्ता लघु गति है, एक सिहारी लघु गति है, एक औंकड़ लघु गति है। लघु गति भाव गले च रहन वालियां आवाजा, खखे औंकड़ खो हाँ जी। तो इस तरह बाकी दीर्घ ने सारियां, होड़ा कनौड़ा कन्ना बिहारी ये सारियां दीर्घ ने हाँ जी। तो जदों इनू उचारण करना शब्द नू मन्ना पावहे मोख द्वार, मोख मैंने हुंदा मोक्ष मुक्ति, फिर मन्ना परवार है साधार, परवारे नहीं कहना, परवारे नहीं कहना, परवार है रै बोलना दुलावां बोलनियां। मन्ना तरै तारे गुरसिख, इत्थे तरै तरै बोलना ते दूजा तारे, तरे तारे नहीं कहना, तरै तारे रै दलावां जरूर बोलनी। दलावां की वड्डी गलती हुंदी है, जिन संथिया ने ना कीती वो दलावां दे उचारण की वड्डी गलती करदे आ। ते इस गलती नूं बहुत ध्यान नाल मन्ना तरै तारे गुरसिख, मन्ना नानक भवहे ना भिख, विश्राम मन्ना ते लगने आ, ऐसा नाम इत्थे लगना विश्राम नाम ते, ऐसा नाम निरंजन होए जे को मन जाने मन कोए, पहला पारा करके जे को मन जाने मन कोए, हाँ जी ये उचारण पाठां दा ते ये ध्यान देना। हुण आपां अर्थ जो हन सच्चे पातशाह जी महाराज जो बख्शिश कीती है इस पौड़ी दे अंदर सिद्धां दे बेनती करन तों, सतगुरु जी कहिंदे ने मन्ना पावहे मोख द्वार, वाहिगुरु जी दे नाम दा सतगुरु जी कहिंदे जिन निश्चा कर लिया, जो गुरमुख भरोसा करदे आ वाहिगुरु जी दे उपर, सच्चे पातशाह महाराज कहिंदे परमेश्वर दे नाम दा मनन करदे आ वह मोख मुक्ति दा द्वारा पा लैंदे आ। सच्चे पातशाह जी महाराज कहिंदे संसार विच ही मोक्ष नूं प्राप्त हो जांदे आ, संसार विच रहिंदे आ ही। भी संसार दे अंदर सखियावां ने उन्हां द्वारा यह दस्या जांदा है कि जदों जीव प्राणी चढ़ाई करता है तो जे उन्हें धर्म दे कर्म कीते है तो उहदे शुभ कर्मां करके उन्हूं मरन तो बाद मुक्ति मिलती है। पर सच्चे पातशाह जी महाराज धन गुरु नानक साहब जी की सिख्या महाराज बख्शिश करते हैं कि जिन्हें वाहिगुरु का नाम अपने अंदर धारण कर लिया वो निश्चय सहित सतगुरु कहिंदे जिन्हें पका लिया नाम नूं वो इस संसार विच शरीर दे विच हुंदिया ही महाराज कहिंदे मुक्ति पा लैंदा है। वाहिगुरु दे नाम दा एडा वड्डा फल वै जिन नाम जप लिया।
ਭਾਵ ਉਹ ਆਵਾਗਾਉਣ ਤੋਂ ਰਹਿਤ ਹੋ ਜਾਂਦੇ ਆ। ਜਿਹੜਾ ਇਹ ਸਾਡਾ ਸਰੀਰ ਹੈ ਨਾ, ਇਹ ਵੀ ਦੁਆਰਿਆਂ ਵਾਲਾ ਸਰੀਰ ਹੈ, ਜਿਹਦੇ ਅੰਦਰ ਨੌ ਦੁਆਰੇ ਪ੍ਰਗਟ ਕੀਏ ਦਸਵਾਂ ਗੁਪਤ ਰਖਾਇਆ। ਤੋ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਆ ਇਹ ਨੌ ਗੋਲਕਾਂ ਵਾਲਾ ਦੁਆਰਾ ਜਿਹੜਾ ਸਰੀਰ ਹੈ ਨਾ, ਇਹਦੇ ਤੋਂ ਮੋਕਸ਼ ਪਾ ਲੈਂਦੇ ਆ, ਮੁਕਤੀ ਪਾ ਲੈਂਦੇ ਆ। ਗੁਰਮਤਿ ਮਾਨਿਆ ਮੋਖ ਦੁਆਰ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਜੰਮਣ ਮਰਨੋਂ ਬਾਹਰੇ ਪਰ ਉਪਕਾਰੀ ਜਗ ਵਿੱਚ ਆਏ। ਭਾਈ ਗੁਰਦਾਸ ਸਾਹਿਬ ਜੀ ਨੇ ਕਹਿੰਦੇ ਆ ਕਿ ਜਿਹੜੇ ਆ ਨਾ ਗੁਰਮੁਖ, ਉਹ ਜੰਮਣ ਮਰਨ ਤੋਂ ਬਾਹਰੇ ਹਨ, ਉਹ ਪਰ ਉਪਕਾਰੀ ਹਨ। ਇਹ ਜਿਹੜਾ ਸੰਸਾਰ ਹੈ ਇਹਦੇ ਅੰਦਰ ਵੀ ਦਰਵਾਜ਼ੇ ਆ ਨਾ, ਜੂਨੀਆਂ ਰੂਪੀ ਦਰਵਾਜ਼ੇ ਆ। ਇੱਕੋ ਇੱਕ ਮਨੁੱਖਾ ਸਰੀਰ ਰੂਪੀ ਦਰਵਾਜ਼ਾ ਹੈ ਜਿਹਦੇ ਤੋਂ ਜਿਹੜੇ ਆ ਮੁਕਤੀ ਪਾ ਲੈਂਦੇ ਆ, ਉਹ ਜਿਹੜੇ ਵਾਹਿਗੁਰੂ ਦੇ ਨਾਮ ਦਾ ਨਿਸ਼ਚਾ ਕਰਦੇ ਆ। ਸੱਚੇ ਪਾਤਸ਼ਾਹ ਜੀ ਮਹਾਰਾਜ ਕਿਹਾ ਜਿਹੜੇ ਨਾਮ ਦਾ ਨਿਸ਼ਚਾ ਕਰਕੇ ਭਾਵੇਂ ਉਹ ਗ੍ਰਸਤ ਵਿੱਚ ਰਹਿੰਦੇ ਆ, ਸਤਿਗੁਰੂ ਜੀ ਕਹਿੰਦੇ ਨੇ ਕਿ ਉਹਨਾਂ ਨੂੰ ਜਿਹੜਾ ਹੈ ਗ੍ਰਸਤ ਦੇ ਵਿੱਚ ਰਹਿੰਦਿਆਂ ਹੋਇਆਂ ਹੀ ਮੋਕਸ਼ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ। ਉਹਨਾਂ ਨੂੰ ਜੰਗਲਾਂ ਵਿੱਚ ਜਾਣ ਦੀ ਲੋੜ ਨਹੀਂ, ਕੰਦ ਮੂਲ ਖਾਣ ਦੀ ਲੋੜ ਨਹੀਂ, ਨਾਨਕ ਘਰ ਬੈਠਿਆਂ ਯੋਗ ਆਈਐ ਸਤਿਗੁਰ ਕਾ ਉਪਦੇਸ਼। ਜਿਹਨਾਂ ਸਤਿਗੁਰੂ ਜੀ ਦਾ ਉਪਦੇਸ਼ ਕਮਾ ਲਿਆ, ਨਾਮ ਦਾ ਨਿਸ਼ਚਾ ਕਰ ਲਿਆ, ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਆ ਉਹਨਾਂ ਨੂੰ ਭਾਈ ਮੋਕਸ਼ ਦਾ ਦੁਆਰਾ ਜਿਹੜਾ ਹੈ ਨਾ ਉਹ ਪ੍ਰਾਪਤ ਹੋ ਜਾਂਦਾ। ਮੁਕਤੀ ਦੇ ਦਰਵਾਜ਼ੇ ਮੰਨੇ ਜਾਂਦੇ ਆ, ਮਨ ਦੀਆਂ ਵਾਸ਼ਨਾ ਰੋਕਣੀਆਂ ਵੀ ਮੁਕਤੀ ਦਾ ਦਰਵਾਜ਼ਾ ਮੰਨਿਆ ਜਾਂਦਾ। ਇਹਨੂੰ ਸਮ ਕਹਿੰਦੇ ਆ, ਸਮ ਦਮ ਸਾਧਨਾ ਜਿਹੜੀ ਹੈ ਨਾ, ਜਿਹੜਾ ਮਨ ਦੀਆਂ ਵਾਸ਼ਨਾਵਾਂ ਰੁਕ ਜਾਣ ਉਹਨੂੰ ਮੁਕਤੀ ਦਾ ਦਰਵਾਜ਼ਾ ਕਹਿੰਦੇ ਆ। ਫਿਰ ਸੰਤੋਖ ਮਨ ਧਾਰਨ ਕਰ ਲਵੇ, ਇਹ ਵੀ ਮੁਕਤੀ ਦਾ ਦਰਵਾਜ਼ਾ। ਸਤਸੰਗਤ ਤੇ ਬ੍ਰਹਮ ਗਿਆਨ ਪ੍ਰਾਪਤ ਹੋ ਜਾਵੇ। ਸੱਚੇ ਪਾਤਸ਼ਾਹ ਕਹਿੰਦੇ ਨਾ ਇਹੋ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਉਹ ਇਹ ਜਿਹੜਾ ਸੰਸਾਰ ਹੈ ਇਹਦੇ ਚੋਂ ਮਹਾਰਾਜ ਕਹਿੰਦੇ ਭਾਈ ਬ੍ਰਹਮ ਗਿਆਨੀ ਦਾ ਪਾਰ ਉਤਾਰਾ ਹੁੰਦਾ। ਜਿਹੜਾ ਨਾਮ ਦਾ ਮੰਨਣ ਕਰਨ ਵਾਲਾ ਨਾ ਉਹ ਬ੍ਰਹਮ ਗਿਆਨ ਰੂਪੀ ਦਰਵਾਜ਼ਾ ਜਿਹੜਾ ਨਾ ਮੁਕਤੀ ਦਾ ਉਹਨੂੰ ਪ੍ਰਾਪਤ ਹੋ ਜਾਂਦਾ। ਸਤਸੰਗਤ ਵਿੱਚ ਮਿਲ ਕਰਕੇ ਸਮਦਮ ਸਾਧਨਾ ਆਦਿਕ ਜਿਹੜਾ ਮੁਕਤੀ ਦਾ ਦਰਵਾਜ਼ਾ ਉਹ ਵੀ ਪ੍ਰਾਪਤ ਹੋ ਜਾਂਦਾ ਹੈ। ਜਦੋਂ ਸਤਸੰਗਤ ਵਿੱਚ ਮਿਲੀਏ ਤੇ ਸਤਸੰਗਤ ਕਰਨ ਨਾਲ ਸੰਤੋਖ ਆ ਜਾਂਦਾ ਹਿਰਦੇ ਦੇ ਅੰਦਰ, ਤੇ ਸਤਸੰਗਤ ਵੀ ਮੁਕਤੀ ਦਾ ਦਰਵਾਜ਼ਾ। ਇਹ ਵੀ ਜਦੋਂ ਪ੍ਰਾਪਤ ਹੋ ਗਿਆ ਤਾਂ ਫਿਰ ਬਾਕੀ ਦਾਤਾਂ ਪ੍ਰਾਪਤ ਹੋਣ ਲੱਗ ਜਾਂਦੀਆਂ, ਮਨ ਦੀਆਂ ਵਾਸ਼ਨਾਵਾਂ ਰੁਕ ਜਾਂਦੀਆਂ ਹਨ। ਇਸ ਕਰਕੇ ਸਤਸੰਗਤ ਦੇ ਵਿੱਚੋਂ ਨਾਮ ਦਾ ਪ੍ਰਸਾਦ ਪ੍ਰਾਪਤ ਹੁੰਦਾ ਹੈ, ਤੇ ਸਤਸੰਗਤ ਦੇ ਵਿੱਚੋਂ ਇਹ ਜਦੋਂ ਦਾਤ ਮਿਲਦੀ ਹੈ, ਨਾਮ ਦਾ ਨਿਸ਼ਚਾ ਆਉਂਦਾ ਹੈ, ਤਾਂ ਸਤਿਗੁਰੂ ਜੀ ਕਹਿੰਦੇ ਭਾਈ ਫਿਰ ਮੁਕਤੀ ਦਾ ਦੁਆਰ ਹੈ ਜਿਹੜਾ ਨਾ ਉਹ ਜੀਵ ਨੂੰ ਪ੍ਰਾਪਤ ਹੋ ਜਾਂਦਾ ਹੈ। ਐਸਾ ਪੁਰਖ ਆਪ ਤਾਂ ਮੁਕਤ ਹੁੰਦਾ ਹੈ, ਆਪ ਮੁਕਤ ਮੁਕਤ ਕਰੇ ਸੰਸਾਰ, ਉਹ ਸੰਸਾਰ ਨੂੰ ਵੀ ਮੁਕਤ ਕਰਨ ਦੇ ਸਮਰੱਥ ਹੁੰਦਾ। ਸੰਸਾਰ ਕੀ ਉਹ ਜੇ ਚਾਹੇ ਤੇ ਨਰਕ ਵੀ ਖਾਲੀ ਕਰ ਸਕਦਾ, ਜਿਵੇਂ ਜਨਕ ਰਾਜਾ ਜੀ ਦੀ ਸਾਖੀ ਆਉਂਦੀ ਹੈ ਨਾ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਨੇ ਕਿਹਾ ਨਾ ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ, ਦੇਵ ਲੋਕ ਨੂੰ ਚੱਲਿਆ ਗਣ ਗੰਧਰਵ ਸਭਾ ਸੁਖਵਾਸੀ। ਇਹ ਜਨਕ ਰਾਜਾ ਜੀ ਦਾ ਜ਼ਿਕਰ ਭਾਈ ਗੁਰਦਾਸ ਸਾਹਿਬ ਜੀ ਨੇ ਕੀਤਾ ਹੈ। ਤੇ ਜਿਹੜੇ ਕਹਿੰਦੇ ਆ ਪ੍ਰਲੋਕ ਦੀ ਗਤ ਨਹੀਂ ਜਾਣੀ ਜਾਂਦੀ ਜੀ, ਨਰਕ ਸਵਰਗ ਨਹੀਂ ਹੁੰਦੇ, ਕਿਉਂਕਿ ਅੱਜ ਕੱਲ੍ਹ ਦੇ ਸੰਸਾਰ ਦੇ ਅੰਦਰ ਜੀਵ ਜਿਹੜਾ ਨਾ ਉਹ ਇੰਨਾ ਕੁ ਜ਼ਿਆਦਾ ਮਨ ਕਰਕੇ ਅਸ਼ਾਂਤ ਹੋ ਗਿਆ, ਅੰਧ ਵਿਸ਼ਵਾਸ ਵੱਲ ਨੂੰ ਜਾਂਦਾ, ਇੰਨਾ ਕੁ ਜ਼ਿਆਦਾ ਭਟਕ ਚੁੱਕਾ ਕਿ ਉਹ ਸਹੀ ਗੱਲ ਨੂੰ ਵੀ ਅੰਧ ਵਿਸ਼ਵਾਸ ਸਮਝੀ ਜਾਂਦਾ, ਸੱਚ ਨੂੰ ਵੀ ਅੰਧ ਵਿਸ਼ਵਾਸ ਸਮਝੀ ਜਾਂਦਾ। ਤੇ ਜਿਹੜੇ ਕੋਈ ਗੁਰਮਤਿ ਤੋਂ ਭਟਕੇ ਲੋਕ ਆ ਉਹ ਕਈ ਪ੍ਰਕਾਰ ਦੇ ਆ, ਉਹ ਪ੍ਰਚਾਰ ਵੀ ਇੱਦਾਂ ਦਾ ਕਰਦੇ ਆ, ਇੱਕ ਤਾਂ ਸੋਚੀ ਸਮਝੀ ਸਾਜਿਸ਼ ਨਾਲ ਕਰਦੇ ਆ, ਇੱਕ ਉਹਨਾਂ ਦੇ ਪਿੱਛੇ ਲੱਗ ਤੁਰਦੇ, ਇੱਕ ਉੱਦਾਂ ਹੀ ਅਣਜਾਣ ਨੇ, ਇੱਕ ਢੀਠ ਪੁਣੇ 'ਚ ਹੀ ਆਖੇ ਨਹੀਂ ਲੱਗਣਾ ਹੁੰਦਾ ਜਿੱਦਾਂ। ਤੇ ਇਹ ਕਹਿਣਾ ਕਿ ਸਵਰਗ ਨਰਕ ਨਹੀਂ ਹੁੰਦੇ, ਹੁਣ ਤਖ਼ਤ ਸਾਹਿਬ ਤੇ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਚੱਲ ਰਹੀ ਹੈ ਤੇ ਦੂਸਰੀ ਅਸ਼ਟਪਦੀ ਦੀ ਕਥਾ ਅੱਜ ਸੰਪੂਰਨ ਹੋਈ ਹੈ। ਮਹਾਰਾਜ ਨੇ ਸਾਰਾ ਪ੍ਰਲੋਕ ਦਾ ਹੀ ਮਾਰਗ ਦੂਸਰੀ ਅਸ਼ਟਪਦੀ 'ਚ ਦੱਸਿਆ ਹੈ, ਨਾਮ ਦੀ ਮਹਿਮਾ ਕਰਦਿਆਂ ਕਿ ਨਾਮ ਉੱਥੇ ਪ੍ਰਲੋਕ ਵਿੱਚ ਕੰਮ ਆਉਂਦਾ ਹੈ। ਹਾਂਜੀ, ਤੇ ਇੱਥੇ ਮਹਾਰਾਜ ਨੇ ਕਿਹਾ ਜਿਹਨਾਂ ਨਾਮ ਦਾ ਨਿਸ਼ਚਾ ਕਰ ਲਿਆ ਨਾ ਉਹਨਾਂ ਨੂੰ ਆਪ ਤਾਂ
ਮੁਕਤੀ ਦਾ ਦੁਆਰਾ ਪ੍ਰਾਪਤ ਹੁੰਦਾ ਹੈ, ਹੋਰਨਾਂ ਨੂੰ ਵੀ ਮੁਕਤ ਕਰਨ ਦੇ ਸਮਰੱਥ ਹੋ ਜਾਂਦੇ ਜਿਨ੍ਹਾਂ ਨੂੰ ਨਾਮ ਦਾ ਨਿਸ਼ਚਾ ਆ ਜਾਂਦਾ। ਜਿਵੇਂ ਜਨਕ ਰਾਜਾ ਜੀ ਨੂੰ ਨਾਮ ਦਾ ਨਿਸ਼ਚਾ ਆਇਆ ਤੇ ਭਾਈ ਗੁਰਦਾਸ ਸਾਹਿਬ ਨੇ ਕਿਹਾ ਮਾਇਆ ਵਿੱਚ ਉਦਾਸੀ ਸੀਗੇ ਉਹ, ਭਾਵ ਇੰਨੇ ਜ਼ਿਆਦਾ ਉਹਨਾਂ ਕੋਲ ਕਿਸੇ ਪ੍ਰਕਾਰ ਦਾ ਬੰਧਨ ਨਹੀਂ ਸੀ ਉਹਨਾਂ ਨੂੰ ਰਾਜ ਦਾ। ਜਦੋਂ ਸੁਖਦੇਵ ਮੁਨੀ ਉਹਨਾਂ ਨੂੰ ਮਿਲਣ ਵਾਸਤੇ ਗਿਆ, ਕਹਿੰਦਾ ਮਹਾਰਾਜ ਤੁਸੀਂ ਜਿਹੜਾ ਹੈ ਉਹ ਕਿਵੇਂ ਭਗਤੀ ਕਿਵੇਂ ਕਰ ਲੈਂਦੇ ਆ, ਸੋਨੇ ਦੇ ਸੰਘਾਸਣ 'ਤੇ ਬੈਠੇ ਹਾਂ। ਅਤੇ ਜਨਕ ਰਾਜਾ ਜੀ ਕਹਿੰਦੇ ਮੈਂ ਸੰਘਾਸਣ ਮੇਰੇ ਕਿਹੜਾ ਅੰਦਰ ਜੜਿਆ ਹੋਇਆ। ਕਹਿੰਦੇ ਜੀ ਇਹਦੇ ਵੇਖੋ ਹੀਰੇ ਜਵਾਹਰਾਤ ਜੜੇ ਹੋਏ ਆ। ਕਹਿੰਦੇ ਸੰਘਾਸਣ ਜੀ ਜੜੇ ਮੇਰੀ ਛਾਤੀ 'ਤੇ ਨਹੀਂ ਲੱਗੇ, ਭਾਵ ਉਹਨਾਂ ਨੂੰ ਲਪਾਏਮਾਨਗੀ ਨਹੀਂ ਹੈਗੀ ਉਹਦੀ। ਹਾਂਜੀ, ਅਤੇ ਫਿਰ ਭਾਈ ਗੁਰਦਾਸ ਸਾਹਿਬ ਨੇ ਕਿਹਾ ਦੇਵ ਲੋਕ ਨੂੰ ਚੱਲਿਆ ਗਣ ਗੰਧਰਵ ਸਭਾ ਸੁਖ ਵਾਸੀ। ਜਿਹੜੇ ਦੇਵਤਿਆਂ ਦੇ ਰਾਗੀ ਹੈ ਗੰਧਰਵ, ਉਹ ਸਾਰੇ ਜਿਹੜੇ ਆ ਉਹਨਾਂ ਦਾ ਸਤਿਕਾਰ ਕਰਨ ਲਈ ਉਹਨਾਂ ਦੇ ਅੱਗੇ ਸਾਜ ਵਜਾਉਂਦੇ ਆ। ਅਤੇ ਜਦੋਂ ਜਾ ਰਹੇ ਸੀ ਜਨਕ ਰਾਜਾ ਜੀ, ਅਤੇ ਉਹਨਾਂ ਦੇ ਹੁਣ ਨਰਕਾਂ ਵਿੱਚ ਜਾਣ ਦਾ ਜਿਹੜਾ ਹੈ ਭਗਤ ਦਾ ਤਾਂ ਉਹ ਰਾਹ ਨਹੀਂ ਹੁੰਦਾ, ਪਰ ਜਿਹੜੇ ਸੀ ਜਨਕ ਜੀ ਉਹਨਾਂ ਨੇ ਆਪਣੀ ਇੱਛਾ ਕੀਤੀ ਕਿ ਚਲੋ ਅਸੀਂ ਧਰਮ ਰਾਜੇ ਦੀ ਕਚਹਿਰੀ 'ਚ ਜਾਣਾ ਨਰਕ ਵੇਖਣੇ ਨਾਲੇ। ਅਤੇ ਭਾਈ ਸਾਹਿਬ ਨੇ ਗਵਾਹੀ ਦਿੱਤੀ, ਕਹਿੰਦੇ ਜੰਮਪੁਰ ਗਿਆ ਪੁਕਾਰ ਸੁਣ। ਜਦੋਂ ਉੱਥੇ ਗਏ ਤਾਂ ਜੰਮਪੁਰੀ ਦੇ ਵਿੱਚੋਂ ਚੀਕਾਂ ਚਹਾੜਾਂ ਦੀ ਆਵਾਜ਼ ਆ ਰਹੀ ਸੀ। ਬਾਣੀ ਨੇ ਗਵਾਹੀ ਦਿੱਤੀ ਆ ਉੱਥੇ ਦੋਜਕ ਤਪਿਆ ਸੁਣੀਆ, ਉੱਥੇ ਭਾਵ ਇੱਥੇ ਨਹੀਂ, ਉੱਥੇ ਸ਼ਬਦ ਗਵਾਹੀ ਦੇ ਰਿਹਾ ਕਿ ਇਹ ਸੰਸਾਰ ਦੀ ਗੱਲ ਨਹੀਂ ਕਰ ਰਹੇ ਬਾਬਾ ਫਰੀਦ ਸਾਹਿਬ ਜੀ ਵੀ। ਉੱਥੇ ਦੋਜਕ ਤਪਿਆ ਸੁਣੀਐ ਹੂਲ ਪਵੈ ਕਹਾਹ, ਹੂਲ ਕਹਾਹ ਹੁੰਦਾ ਡੰਡ ਰੌਲੀ ਪੈਣੀ, ਚੀਕਾਂ ਦੀ ਆਵਾਜ਼ ਆਉਣੀ। ਅਤੇ ਜੰਮਪੁਰ ਗਿਆ ਪੁਕਾਰ ਸੁਣ, ਉਹਨਾਂ ਚੀਕਾਂ ਦੀ ਆਵਾਜ਼ ਸੁਣ ਕੇ ਨਾ ਜੰਮਪੁਰੀ ਨੂੰ ਚਲੇ ਗਏ ਜਨਕ ਰਾਜਾ ਜੀ। ਵਿਲ ਲਾਵਨ ਜੀ ਨਰਕ ਨਿਵਾਸੀ, ਜਿੱਥੇ ਨਰਕਾਂ ਦੇ ਨਿਵਾਸੀ ਜੀ ਵਿਰਲਾਪ ਕਰ ਰਹੇ ਸੀ। ਅਤੇ ਫਿਰ ਧਰਮ ਰਾਜੇ ਨਾਲ ਜਦੋਂ ਗੱਲਬਾਤ ਹੋਈ ਹੈ ਜਨਕ ਰਾਜਾ ਜੀ, ਧਰਮ ਰਾਏ ਨੂੰ ਆਖਿਓ, ਧਰਮ ਰਾਏ ਨੂੰ ਆਖਿਓ ਸਭਨਾਂ ਦੀ ਕਰ ਬੰਦ ਖਲਾਸੀ, ਕਿ ਸਾਰਿਆਂ ਦੀ ਬੰਦ ਖਲਾਸੀ ਕਰ, ਇਹਨਾਂ ਨੂੰ ਛੱਡ ਸਾਰਿਆਂ ਨੂੰ, ਕਿਉਂ ਇਹਨਾਂ ਨੂੰ ਇੰਨਾ ਡੰਡ ਦੇ ਰਿਹਾ। ਅਤੇ ਫਿਰ ਜਿਹੜਾ ਧਰਮ ਰਾਜਾ ਸੀ ਉਹਨੇ ਹੱਥ ਜੋੜ ਕੇ ਬੇਨਤੀ ਕੀਤੀ, ਕਰੇ ਬੇਨਤੀ ਧਰਮ ਰਾਏ ਹਉ ਸੇਵਕ ਠਾਕੁਰ ਅਬਨਾਸੀ। ਧਰਮ ਰਾਜਾ ਕਹਿੰਦਾ ਮਹਾਰਾਜ ਮੈਂ ਤੇ ਨੌਕਰ ਵਾਂ, ਇਹਨਾਂ ਨੇ ਕੀਤੇ ਪਾਪ ਤੇ ਮੈਂ ਉਹਨਾਂ ਦੀ ਸਜ਼ਾ ਹੀ ਦੇਣ ਵਾਲਾ ਹਾਂ, ਤੇ ਮੈਂ ਤਾਂ ਨੌਕਰ ਵਾਂ, ਮੈਂ ਤਾਂ ਮਹਾਰਾਜ ਆਪ ਸੇਵਕ ਵਾਂ, ਮੈਂ ਕਿਵੇਂ ਨਿਰੰਕਾਰ ਦੀ ਆਗਿਆ ਦਾ ਜਿਹੜਾ ਹੈ ਉਹ ਮਹਾਰਾਜ ਹੁਕਮ ਜਿਹੜਾ ਉਹ ਕਿਵੇਂ ਮੋੜ ਸਕਦਾ, ਆਗਿਆ ਕਿਵੇਂ ਮੋੜ ਸਕਦਾ ਹਾਂ। ਅਤੇ ਫਿਰ ਜਨਕ ਰਾਜਾ ਜੀ ਨੇ ਪੁੱਛਿਆ ਵੀ ਇਹਨਾਂ ਦੀ ਬੰਧ ਖਲਾਸੀ ਕਿਵੇਂ ਹੋ ਸਕਦੀ ਹੈ। ਅਤੇ ਫਿਰ ਧਰਮ ਰਾਜਾ ਜਿਹੜਾ ਕਹਿੰਦਾ ਮਹਾਰਾਜ ਜੇ ਕੋਈ ਨਾਮ ਦੇਵੇ ਨਾ ਤੇ ਫਿਰ ਇਹਨਾਂ ਦੀ ਬੰਧ ਖਲਾਸੀ ਹੋ ਸਕਦੀ ਹੈ। ਇੱਕ ਪਲੜੇ ਵਿੱਚ ਕਹਿੰਦੇ ਨਾਮ ਧਰ ਦਿਓ ਤੇ ਇੱਕ ਪਲੜੇ 'ਚ ਸਾਰੇ ਨਰਕਾਂ ਦੇ ਪਾਪ ਧਰ ਦਿੰਦੇ ਆ, ਜਿੰਨੇ ਤੁਲ ਜਾਣਗੇ ਉਹਨੇ ਛਡਾ ਕੇ ਲੈ ਜਾਇਓ। ਇਸ ਤਰ੍ਹਾਂ ਜਦੋਂ ਕੀਤਾ ਤੇ ਫਿਰ ਭਾਈ ਸਾਹਿਬ ਨੇ ਲਿਖਿਆ ਗਹਿਣੇ ਧਰਿਓ ਏਕ ਨਾਉ, ਇੱਕ ਸਵਾਸ ਇੱਕ ਘੜੀ ਦਾ ਨਾਮ ਜਿਹੜਾ ਨਾ ਉਹ ਮਤਲਬ ਵੀ ਜਪਿਆ ਹੋਇਆ ਜਨਕ ਰਾਜਾ ਜੀ ਨੇ ਧਰ ਦਿੱਤਾ ਇੱਕ ਪਲੜੇ 'ਚ। ਪਾਪਾਂ ਨਾਲ ਕਰੈ ਨਿਰਜਾਸੀ, ਕਹਿੰਦੇ ਪਾਪਾਂ ਨਾਲ ਤੋਲਣ ਵਾਸਤੇ, ਪਾ ਸੰਗ ਪਾਪ ਨਾ ਪੁੱਜਣੀ ਗੁਰਮੁਖ ਨਾਉ ਅਤੁੱਲ ਤੁਲਾਸੀ। ਕਹਿੰਦੇ ਨਾਮ ਦਾ ਮੰਨਣ ਦਾ ਨਿਸ਼ਚਾ ਏਡਾ ਵੱਡਾ ਹੈ ਕਿ ਉਹ ਇੱਕ ਘੜੀ ਦੇ ਨਾਮ ਦੇ ਬਦਲੇ ਸਾਰੇ ਨਰਕਾਂ ਦੇ ਪਾਪ ਨਹੀਂ ਤੁਲੇ। ਨਰਕੋਂ ਛੁੱਟੇ ਜੀ ਜੰਤ ਕੱਟੀ ਗਲੋਂ, ਸਿਲਕ ਜਮ ਫਾਸੀ ਮੁਕਤ ਜੁਗਤ ਨਾਵੈ ਕੀ ਦਾਸੀ। ਸਾਰੀਆਂ ਮੁਕਤੀਆਂ ਸਾਰੀਆਂ ਜੁਗਤੀਆਂ ਨਾਮ ਦੀਆਂ ਦਾਸੀਆਂ, ਸਾਰੇ ਦੇ ਸਾਰੇ ਨਰਕੀ ਜਨਕ ਰਾਜਾ ਜੀ ਨੇ ਖਾਲੀ ਕਰ ਦਿੱਤੇ, ਮੁਕਤੀ ਨੂੰ ਪਹੁੰਚਾ ਦਿੱਤੇ ਸਾਰੇ। ਇਸ ਕਰਕੇ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਆ ਜਿਹੜਾ ਨਾਮ ਦਾ ਨਿਸ਼ਚਾ ਕਰਦਾ ਨਾ, ਨਾਮ ਦਾ ਮੰਨਣ ਕਰਦਾ ਹੈ, ਵਾਹਿਗੁਰੂ ਜੀ ਦੇ ਸਰੂਪ ਦੇ ਉੱਪਰ ਜਿਹਨੂੰ ਨਿਸ਼ਚਾ ਆ ਜਾਂਦਾ ਹੈ ਕਿ ਵਾਹਿਗੁਰੂ ਤੋਂ ਬਿਨਾਂ ਕੋਈ ਹੋਰ ਨਹੀਂ ਸੰਸਾਰ ਦੇ ਅੰਦਰ ਕਰਨ ਕਰਾਉਣ ਵਾਲਾ, ਜੋ ਕੁਝ ਪਹਿਲੋਂ ਹੋਇਆ ਵਾਹਿਗੁਰੂ ਦੇ ਹੁਕਮ 'ਚ ਹੋਇਆ, ਜੋ ਕੁਝ ਹੁਣ ਹੋ ਰਿਹਾ ਵਾਹਿਗੁਰੂ ਜੀ ਦੇ ਹੁਕਮ 'ਚ ਹੋ ਰਿਹਾ, ਜੋ ਕੁਝ ਆਉਣ ਵਾਲੇ ਸਮੇਂ 'ਚ ਹੋਊਗਾ ਵਾਹਿਗੁਰੂ ਜੀ ਦੇ ਹੁਕਮ ਵਿੱਚ ਹੀ ਹੋਵੇਗਾ। ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਭਾਈ ਫਿਰ ਉਹ ਮੋਕਸ਼ ਦਾ ਦੁਆਰਾ ਪਾ ਲੈਂਦਾ ਹੈ, ਸਰੀਰ ਵਿੱਚ ਰਹਿੰਦਿਆਂ ਹੋਇਆਂ ਹੀ ਮੁਕਤੀ ਨੂੰ ਪ੍ਰਾਪਤ ਹੋ ਜਾਂਦਾ ਹੈ। ਇਹ ਸਰੀਰ ਨੌ ਗੋਲਕਾਂ ਵਾਲਾ, ਜਿਹਨਾਂ ਨੇਤਰਾਂ ਵਿੱਚ ਵੇਖਣ ਦਾ ਰਸ ਵੈ, ਕੰਨਾਂ ਵਿੱਚ ਸੁਣਨ ਦਾ ਰਸ ਵੈ, ਇਹਨਾਂ ਸਾਰਿਆਂ ਦੁਆਰਿਆਂ ਤੋਂ ਉਹ ਮੁਕਤੀ ਪਾ ਲੈਂਦਾ। ਉਹਦੇ ਇੰਦਰੇ ਜਿਹੜੇ ਆ ਨਾ, ਇਸ ਦੁਆਰਿਆਂ ਵਾਲਾ ਸਰੀਰ ਰਸਾਂ ਕਸਾਂ 'ਚ ਨਹੀਂ ਉਹਦਾ ਫਿਰ ਫਸਦਾ। ਸਤਿਗੁਰੂ ਜੀ ਕਹਿੰਦੇ ਭਾਈ ਉਹਦੇ ਇੰਦਰੇ ਵੀ ਮੁਕਤ ਹੋ ਜਾਂਦੇ ਆ, ਅਤੇ ਇਹ
महाराज साहब जी ने जीवन मुक्ति का आनंद बख्शन लई श्री आनंद साहब जी की बाणी सच्चे पातशाह जी ने उच्चारण की। तुहानू गुरु अमरदास साहब जी महाराज ने हजूर कहिंदे जे कोई नाम का सिद्धो निश्चा करता है, नाम का मनण करता है, वाहिगुरु जी के सरूप का निश्चा करता है, वह मोक्ष द्वार नू मुक्ति दे द्वार नू महाराज कहिंदे भाई प्राप्त कर लैंदा है। मन्नै परवारै साधार, वाहिगुरु जी दे नाम दा जिन निश्चा कीता सच्चे पातशाह कहिंदे आ भाई आप तां उह सुधरदे आ, आप तां उह तरदे आ, अपने परिवार नू वी नाम दे मन्नण विच ला के ना सुधार लैंदे आ। जिवें कबीर जी ने जिहड़ा सी कमाला ते कमाली उहनां दे घर वाली लोई माता सारे परिवार नू ही नाम दे विच ला करके कबीर साहब ने गुरमुख जीवन वाले बना के भगती सहित ज्ञान दे रंग नू जिहड़ा सी ओह चाढ़ दिता सी। इस प्रकार जिहड़े भी गुरमुख प्यारे नाम दा निश्चा करदे आ ना ओह अपने सारे दे सारे परिवार नू ही दीन दयाल भरोसे तेरे सब परिवार चढ़ाया बेड़े। इस करके महाराज जी ने यह आग्या की है ना रहतनाम्या च भी के सिख सिखनी मिल बह चर्चा पर करै अपार, भजन सिखावै पुत्र को हर भज बारंबार। जिहड़े गृहस्थी है महाराज ने उन्होंने आग्या की है कि जिहड़ा भाई साडा सिख वै ते साडी जिहड़ी है वह जिन्हें दीक्षा मंत्र लिया है सिखनी ने उन्होंने दोहां नू यह चाहीदा है कि जदों घर विच मिल बहन ते फिर नाम दी चर्चा करन, पारावार तो रहत परमेश्वर दी गलबात करन। ते ये नहीं कि घर दियां झगड़ियां तो जदों आपां लड़न लग जाइए ते फिर बच्चियां दे उत्ते असर भी तां उस लड़ाई दा उस बुरे शब्दां दा होएगा ना। इस करके उहनां दे फिर बच्चे उधर नहीं सकदे। जे आपां नाम दे विच भरोसा आप करिए, नाम दे उपर निश्चा करिए ते जदों घर विच मिल बईए किरत तों वेले हो के सानू समा मिले तां फिर वाहिगुरु दे नाम दी उस्तत करिए। सिख सिखणी मिल बहै चर्चा करै अपार, ते फिर की सिखाउणा अपने पुत्र नू, भजन सिखावै पुत्र को, अपने पुत्र नू अपनी धी नू भजन सिखाउण, वाहिगुरू वाहिगुरू जपना सिखाउण ते नाम दी महिमा दसण, बार बार उन्हूं कहण भी हरी दा भजन वाहिगुरू दा करीदा है। यह सानू महाराज की आग्या है। सच्चे पातशाह महाराज कहिंदे भाई इउं जिहड़ा ना वह अपने परिवार का ही सारे का भला कर लेंदे है। तो जे नहीं होए कि कई बार की हुंदा कहिंदे सिंह ने कि मैं अमृत छकिया तो सिंघणियां ने अमृत नहीं छकिया हुंदा। इस प्रकार जिहड़ा है ककारा की रहत विच भी जिहड़े ना ये महाराज ने कहा कि गाडी रस्ता है। इस करके इको महाराज ने अमृत दिता है ते भाई अमृत जिहड़ा सानू वह जरूर गुरु महाराज सच्चे पातशाह दे लड़ लगना चाहिए। अमृत छक के पंजां ककारां दी रहत विच त्यार परत्याण होना चाहिए है। सच्चे पातशाह जी महाराज दे नाम नू जप करके जिथे साडा अपना भला हुंदा ना उत्थे साडे संगियां दा भी भला हो जाता है। सच्चे पातशाह महाराज कहिंदे आ कि गुरमुख आप पवित्र हुंदे आ ते उन्हां दी सारी संगत भी जिहड़े उन्हां दे संगी है नाल रहण वाले जिहड़े उन्हां दी संगत करदे आ उह सारे पवित्र हो जांदे आ। इस करके जिन्ने नाम दा निश्चा कीता है सतगुरु जी कहिंदे भाई उह आप तरदा संसार तों अपना सुधार कर लैंदा है, उह सुधर जांदे आ। भावें किन्ने चित विगड़े होण, किन्ने जीवन पहलां भैड़े होण, पर जदों सतसंगत करके नाम दी प्रतीत आउंदी है, नाम दा भरोसा आउंदा है तां सच्चे पातशाह जी महाराज कहिंदे आ उदों आप तां उह तरदे आ, अपना उहनां दा भला हुंदा है, पर सारे परिवार नूं ही सच्चे पातशाह जी महाराज कहिंदे उधार लैंदे आ, उह तार लैंदे आ। इहो जिहा नाम दा प्रताप है जिथे अपने चित दे उत्ते डाढा असर पैंदा ना इवें जीवन इहो जिहा बन जांदा है कि उस गुरमुख दे जीवन वल वेख करके ही दूसरियां दा जिहड़ा ना मन वह वाहिगुरु नाम वल नूं लग जांदा है।
सच्चे पातशाह जी महाराज कहिंदे ने अकाल पुरख वाहिगुरू दे नाम दा जिहड़ा निश्चा आउणा ना, ये गुरमुखां दा जिहड़ा है वो परिवार किहनूं समझदे आ, वो अपने नाम दे रसियां नूं अपना परिवार समझदे आ, ते नाम दे जपण वालियां दी संगत करदे आ। इस करके महाराज कहिंदे भाई वो सारे दे सारे पूरां दे पूरी नाम दे जपण वाले जिहड़े आ ना वो संसार तो उधर जाते हैं, पार हो जाते हैं। फिर ये शरीर के अंदर इंद्रियां भी परिवार की ने आई हैं, तो जड़े साढ़े नेत्र वै वो जड़े है परिवार का मैंबर हैं। जे आखे नहीं लगते नेत्र फिर परिवारक मैंबर नहीं बनते, फिर दुश्मन बन जाते हैं। कन आखे नहीं लगते तो फिर दुश्मन बन जाते हैं। पर गुरमुख प्यारे जिहड़े नाम का निश्चा करते हैं उन्हां दे इंद्रियां भी सारियां जिहड़ियां ना ये परिवार की तरह उन्हां दे कहने च लग जांदियां हन, ते अपने सारे परिवार नूं ही भाव सारियां इंद्रियां नूं ही वह उधार लैंदे आ। उन्हां दा जिहड़ा मन है वह अंतरमुखी हो जाता है, तो अंतरमुखी होया की करदा है, अंतर गुर आराधना जिहवा जप गुर नाओ, नेत्री सतगुर पेखणा सरवणी सुनना गुर नाओ। इस तरह वो सारियां ही जिहड़ियां हन ना अपनियां इंद्रियां उन्हां नूं सुधार लैंदे आ, उन्हां नूं शुद्ध कर लैंदे आ, नेत्रां नूं सिख्या दिंदे आ। ये नेत्रो मेरियो हर तुम मैं जो धरी, हर बिन अवर न देखो कोई, ये नेत्रां नूं सिख्या दिंदे आ। कन्नां नूं सरवणां नूं अपणियां नूं सिख्या दिंदे, ये सरवणो मेरियो साचा सुनणिआं नूं पठाए, साचा सुनणिआं नूं पठाए, शरीर लाए सुनहो सत बाणी, जित सुनी मन तन हरिया होवा, रसना रस समाणी। इस प्रकार सतगुरु जी की पवित्र सिक्ख्या धार के ना गुरमुख इंद्रिया रूप परिवार को भी सुधार लेंदे आ, बुरे पास्यों हटा लेंदे आ, ते बुरे पास्यों जिहड़े आ वो जिदा कबीर साहब ने कहा, कबीर गूंगा हुआ बावरा, बहरा हुआ कान, पावो ते पिंगल भया, मारिया सतगुर बाण। कहिंदे सतगुरु जी ने ना अपनी सिक्ख्या रूपी बाण मार दिता है, उपदेश रूपी बाण मार दिता है, धर्म विच परिपक् होण वाला बाण जिहड़ा है मारिया है। असीं पैरां करके कुसंगत वालों तुरन तो हुण ना पिंगले हो गए हां, साडे को तुरिया नहीं जांदा, कुसंगत वल नहीं साडे को हुण तुरिया जांदा। ते जे वाहिगुरु जी दे उपर भरोसा ना करे, वाहिगुरु जी दी होण दे उपर निश्चा ना करे, ते जे कुसंगत करनी है, कोई आखे कि चल चलीए शराब दे विच पब विच चलीए, ते चाटी तैयारियां करके ते तुर पैंदे आ। जे कोई घर च प्रोग्राम बनाउणा होवे ना कि आपां अज बाहर मूवी वेखण जाणा, ते ऐन सारिआं ने पहलों ही तैयारी कीती हुंदी है, ते फिर बड़े इकट्ठे होके जी इंजॉय करन चले आ, फन करन चले आ, ते जे पता है वी अज आपां संगत करन जाणा, कीर्तन सुनन जाणा, कोई किसे बैडरूम च लम्मे पिया हुंदा, किसे ने कोई बहाना कढ़िया हुंदा, मेरा वो काम है, मैनू आए, इकट्ठे होके थोड़ा जाते फिर। ते जे मूवी वेखनी है, किते राइडां ते जाना वा, ते बस घूमण फिरन जाना होवे सही, ते सब उस वेले उत्साह आ जांदा, ते उधर नूं पैर तुरदे आ, क्योंकि अपने इंद्रियां नूं सिख्या नहीं दित्ती, अपने मन नूं सिख्या नहीं दित्ती। इस करके मन जिहड़ा वो कहे तो बाहर चलदा है, पर जिहड़े गुरमुख वै वो अपना अपने इंद्रियां नूं जिहड़ा है अपनी रुचि मुताबक मोड़ लैंदे आ। जिवें कबीर साहब जी का मैं पढ़िया ना ये शब्द, कबीर साहब जी कहिंदे आ कबीर गूंगा हुआ बावरा, कहिंदे मैं मूँह तो गूंगा हो गया किसी की निंदा बोलण वालों, मैं ना गूंगा हो गया, हुण मैं ना किसी की निंदा नहीं बोलता, कौड़े शब्द नहीं बोलता, ये मेरी जबान जिहड़ी है ना कट्टी गई है निंदा करन वाली। ते जे सानू किसी ने मतलब कि कोई मौका मिल जाए सही, तो फिर तो निंदा पता नहीं कितों चेते आ जाती है, फिर वो जिहड़े कोई नहीं मिलते भी कोलों बना बना के, तो जिहड़ा अणहोई किसी विच अणहोए दोष रोपने उन्हों ही निंदा कहिंदे आ। तो कबीर साहब जी कहिंदे आ कि असीं तो भाई गूंगे हो गए किसी की निंदा कर वालों, तो किसी की निंदा सुनन वालों साढ़े कन्न बोले हो गए। जदों सुनन वाला उत्साहत हुंदा ना, अच्छा है फिर, तो वो सुनाउन वाले नूं उत्साहित करता वा,
ਤੇ ਦੋਵੇਂ ਹੀ ਜਿਹੜੇ ਉਹ ਫਿਰ ਜਿਹੜਾ ਸੁਣਾਉਣ ਵਾਲਾ ਉਹਨੂੰ ਤਾਂ ਪਾਪ ਲੱਗਦਾ ਹੀ, ਸੁਣਨ ਵਾਲੇ ਨੂੰ 3 ਗੁਣਾ ਵੱਧ ਲੱਗਦਾ। ਇਸ ਕਰਕੇ ਮਹਾਰਾਜ ਨੇ ਕਿਹਾ ਜਿੱਦਾਂ ਨਾਮ ਸੁਣਦਾ ਉਹ ਕਹਿਤੇ ਪਵਿੱਤਰ, ਸੁਣਤੇ ਪੁਨੀਤ ਕਿਹਾ ਨਾ, 3 ਵਾਰੀ ਕਹੋ ਨਾ ਪਵਿੱਤਰ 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 ਪੁਨੀਤ, ਫਿਰ ਪੁਨੀਤ ਹੁੰਦਾ। ਇਸ ਤਰ੍ਹਾਂ ਜਿਹੜਾ ਨਿੰਦਾ ਕਰਦਾ ਉਹਨੂੰ ਤਾਂ ਪਾਪ ਲੱਗਦਾ ਹੀ ਹੈ, ਜਿਹੜਾ ਨਿੰਦਾ ਸੁਣਦਾ ਹੈ ਉਹਨੂੰ 3 ਗੁਣਾ ਵੱਧ ਪਾਪ ਲੱਗਦਾ। ਇਸ ਕਰਕੇ ਕਰਨੀ ਤਾਂ ਮਾੜੀ ਹੈਗੀ ਹੈਗੀ, ਸੁਣਨੀ 3 ਗੁਣਾ ਵੱਧ ਮਾੜੀ ਹੈ। ਕਬੀਰ ਜੀ ਕਹਿੰਦੇ ਮੈਂ ਬਾਵਰਾ ਬਹਿਰਾ ਹੋ ਗਿਆ ਕੰਨਾਂ ਤੋਂ, ਤੇ ਮੈਨੂੰ ਨਹੀਂ ਸੁਣਦੀ ਕਿਸੇ ਦੀ ਵੀ ਨਿੰਦਾ, ਬੋਲਾ ਹੋ ਗਿਆ ਮੈਨੂੰ ਸੁਣਾਈ ਨਹੀਂ ਦਿੰਦੀ। ਤੇ ਜਦੋਂ ਕੋਈ ਕਹੇ ਓਦਾਂ ਹੀ ਕਿਸੇ ਨੂੰ ਪਤਾ ਲੱਗ ਜੇ ਵੀ ਆਹ ਬੋਲਾ ਵਾ, ਤੇ ਫਿਰ ਉਹਨੂੰ ਕਿੱਦਾਂ ਉਹ ਸੁਣਾ ਸਕਦਾ, ਨਹੀਂ ਨਾ ਸੁਣਾ ਸਕਦਾ। ਤੋ ਜਿਸ ਤਰ੍ਹਾਂ ਮੈਨੂੰ ਇੱਕ ਬਚਨ ਚੇਤੇ ਆ ਗਿਆ, ਹਾਸ ਰਸ ਵਾਲਾ ਬਚਨ, ਇੰਗਲੈਂਡ ਦੀ ਗੱਲ ਹੈ। ਇੱਕ ਘਰਾਂ 'ਚ ਜਿਸ ਤਰ੍ਹਾਂ ਸ਼੍ਰੀ ਅਖੰਡ ਪਾਠ ਸਾਹਿਬ ਕਰਾਉਂਦੇ ਆ, ਅਤੇ ਮਹਾਰਾਜ ਦੀ ਬਾਣੀ ਸੁਣਨ ਨੂੰ ਚਿੱਤ ਨਹੀਂ ਕਰਦਾ ਹੁੰਦਾ, ਉੱਥੇ ਕਿਸੇ ਬਜ਼ੁਰਗ ਨੂੰ ਬਿਠਾ ਛੱਡਦੇ ਆ ਜਾਂ ਅਤੇ ਵੀ ਤੂੰ ਧੂਫ ਬੱਤੀ ਕਰੀ ਰੱਖੀ, ਜੋਤ 'ਚ ਘਿਓ ਪਾਈ ਜਾਈਂ, ਅਤੇ ਆਏ ਗਏ ਨੂੰ ਵੀ ਬਸ ਸਾਂਭਦੇ ਰਹਿੰਦੇ ਆ, ਰਾਤ ਨੂੰ ਵੀ ਕੋਈ ਪਹਿਰਾ ਨਹੀਂ ਦਿੰਦੇ, ਕੋਈ ਪਾਠੀ ਸਿੰਘਾਂ ਦੀ ਸੇਵਾ ਨਹੀਂ ਕਰਦਾ। ਅਤੇ ਉਹਨਾਂ ਇੱਕ ਮਾਤਾ ਨੂੰ ਉੱਥੇ ਬਿਠਾਇਆ ਹੋਇਆ ਸੀ ਬਜ਼ੁਰਗ ਨੂੰ ਵਿਚਾਰੀ ਨੂੰ, ਅਤੇ ਉਹ ਘਿਓ ਪਾਈ ਜਾਂਦੀ ਸੀ ਜੋਤ ਦੇ ਵਿੱਚ, ਨਾਲੇ ਅਗਰਬੱਤੀ ਧੁਖਾ ਦਿੰਦੀ ਸੀ ਕਦੇ ਕਦੇ, ਉਹ ਸਗੋਂ ਗਲਾ ਫੜਿਆ ਜਾਂਦਾ ਪਾਠੀ ਸਿੰਘਾਂ ਦਾ। ਅਤੇ ਉਹ ਪਾਠੀ ਸਿੰਘ ਜਿਹੜੇ ਰੌਲ 'ਤੇ ਆਏ, ਅਤੇ ਉਹ ਨਾ ਬਾਣੀ ਪੜ੍ਹਨ 'ਤੇ ਮਾਤਾ ਸਿਰ ਬਹੁਤ ਇੱਦਾਂ ਹਿਲਾਵੇ, ਅਤੇ ਉਹਨਾਂ ਨੂੰ ਬੜਾ ਸਗੋਂ ਮਜ਼ਾ ਆਵੇ ਵੀ ਮੈਨੂੰ ਮੈਂ ਉੱਚੀ ਬਾਣੀ ਪੜ੍ਹਾਂ, ਮਾਤਾ ਬੜੇ ਪਿਆਰ ਨਾਲ ਸੁਣਦੀ ਪਈ ਆ, ਅਤੇ ਉਹ ਬੜੇ ਪਿਆਰ ਨਾਲ ਉੱਚੀ ਬਾਣੀ ਪੜ੍ਹਨ, ਅਤੇ ਉਹ ਮਾਤਾ ਸਿਰ ਮਾਰੇ ਇੱਦਾਂ, ਅਤੇ ਬੜੇ ਖੁਸ਼ ਹੋਣਾ ਉਹਨਾਂ ਦਾ ਮਨ ਵੀ, ਭਲਾ ਵੀ ਬਾਣੀ ਸੁਣ ਸਰੋਤਾ ਬਣ ਕੇ ਮਾਤਾ ਸੁਣਦੀ ਪਈ ਆ। ਅਤੇ ਜਦੋਂ ਸਵੇਰ ਹੋਈ ਅਤੇ ਉਹਨਾਂ ਨੇ ਫਿਰ ਆਪਣੇ ਜਿਹੜੇ ਘਰ ਵਾਲੇ ਸੀ ਉਹਨਾਂ ਕਿਹਾ ਵੀ ਤੁਹਾਡੀ ਮਾਤਾ ਬੜੀ ਗੁਰਮੁਖਾ ਬਈ, ਬੜਾ ਪਿਆਰ ਨਾਲ ਉਹਨੇ ਬਾਣੀ ਸੁਣੀ ਹੈ, ਸਿਰ ਮਾਰ ਮਾਰ ਬਾਣੀ ਸੁਣਦੀ। ਕਹਿੰਦੇ ਬਾਬਾ ਜੀ ਮਾਤਾ ਤਾਂ ਸਾਡੀ ਬੋਲੀ ਆ, ਸੁਣਦਾ ਹੀ ਨਹੀਂ ਇਹਨੂੰ। ਉਹ ਕਹਿੰਦਾ ਤੁਹਾਡਾ ਭਲਾ ਹੋ ਜੇ ਤੁਸੀਂ ਉਹਨੂੰ ਉੱਥੇ ਉਹਨੂੰ ਬਣਾਉਣਾ ਹੈ ਜਿਹਨੂੰ ਸੁਣਦਾ ਹੀ ਨਹੀਂ, ਵੀ ਤੁਸੀਂ ਆਪ ਬਹੁਤ ਫਿਰ ਬਾਣੀ ਸੁਣੋ, ਜਿਹਨੂੰ ਸੁਣਦਾ ਨਹੀਂ ਉਹਨੂੰ ਉੱਥੇ ਬਿਠਾਇਆ ਵਾ, ਅਤੇ ਉਹ ਫਿਰ ਤਾਂ ਹੀ ਇੰਟਰਸਟ ਨਾਲ ਉਹਨੂੰ ਸੁਣਾ ਰਹੇ ਸੀ ਨਾ ਕਿ ਇਹਨੂੰ ਬਈ ਸੁਣਦੀ ਆ। ਅਤੇ ਜਦੋਂ ਪਤਾ ਲੱਗਾ ਸੁਣਦੀ ਨਹੀਂ, ਫਿਰ ਆਪੇ ਗੁਪਤ ਪੜ੍ਹੀ ਗਏ, ਫਿਰ ਅੱਗੇ ਕਿਸੇ ਨੇ ਸੁਣਾਇਆ ਹੀ ਨਹੀਂ। ਇਹ ਦਾ ਦ੍ਰਿਸ਼ਟਾਂਤ ਇਹ ਸਮਝਣਾ ਕਿ ਜੇ ਕੋਈ ਸੁਣਨ ਵਾਲਾ ਅੱਗੇ ਇੰਟਰਸਟਡ ਹੋਵੇ ਨਾ ਵੀ ਮੈਂ ਹਾਂ ਦੱਸ, ਅਤੇ ਫਿਰ ਕਹਿਣ ਵਾਲਾ ਵੀ ਬੜਾ ਚਾਅ ਨਾਲ ਦੱਸਦਾ, ਜੇ ਸੁਣਨ ਵਾਲਾ ਸੁਣੇ ਨਾ ਤਾਂ ਫਿਰ ਕਹਿਣ ਵਾਲੇ ਨੂੰ ਵੀ ਉਤਸ਼ਾਹ ਨਹੀਂ ਹੁੰਦਾ। ਅਤੇ ਇੱਕ ਦ੍ਰਿਸ਼ਟਾਂਤ 'ਚ ਟਿਕਾ ਕੇ ਦੱਸਿਆ, ਪਰ ਇਹ ਆ ਵੀ ਜੇ ਮਹਾਰਾਜ ਦੀ ਬਾਣੀ ਕਿਤੇ ਕੰਨਾਂ ਨਾਲ ਸੁਣੇ ਅਤੇ ਪੜ੍ਹਨ ਵਾਲਾ ਸ਼ਰਧਾ ਨਾਲ ਪੜ੍ਹੇ, ਦੋਵਾਂ ਦਾ ਉਧਾਰ ਹੁੰਦਾ। ਅਤੇ ਕਬੀਰ ਸਾਹਿਬ ਇੱਥੇ ਦੱਸਦੇ ਆ, ਕਹਿੰਦੇ ਵੀ ਅਸੀਂ ਭਾਈ ਨਿੰਦਾ ਸੁਣਨ ਵੱਲੋਂ ਬੋਲੇ ਹੋ ਗਏ ਹਾਂ, ਵਾਹਿਗੁਰੂ ਦਾ ਨਾਮ ਦੀ ਉਸਤਤ ਸਾਨੂੰ ਸੁਣਦੀ ਆ, ਉਹ ਸਾਡੇ ਕੰਨ ਹੈਗੇ ਆ, ਅਤੇ ਪਰ ਨਿੰਦਾ ਸੁਣਨ ਵੱਲੋਂ ਸਾਡੇ ਕੰਨ ਜਿਹੜੇ ਆ ਉਹ ਰਹਿ ਗਏ ਆ। ਸਾਡੇ ਕੰਨ ਕੀ ਆ, ਨਿੰਦਾ ਚੁਗਲੀ ਸੁਣਨ ਵੱਲ ਹੈਗੇ ਆ, ਅਤੇ ਨਾਮ ਸੁਣਨ ਲੱਗਿਆਂ ਨੀਂਦ ਆ ਜਾਂਦੀ ਆ, ਕੀਰਤਨ ਸੁਣਨ ਲੱਗਿਆਂ ਸਾਨੂੰ ਆਲਸ ਪੈ ਜਾਂਦੀ ਆ, ਇਸ ਤਰ੍ਹਾਂ ਦੀ ਹਾਲਤ ਹੈ। ਫਿਰ ਕਬੀਰ ਸਾਹਿਬ ਕਹਿੰਦੇ ਆ, ਇਹ ਨਾ ਮੈਨੂੰ ਸਤਿਗੁਰੂ ਜੀ ਨੇ ਵਾਹਿਗੁਰੂ ਦੇ ਪਿਆਰ ਦਾ ਬਾਣ ਮਾਰਿਆ ਹੈ, ਆਪਣੇ ਉਪਦੇਸ਼ ਦਾ ਤੀਰ ਮਾਰਿਆ ਹੈ, ਇਹ ਕਿਰਪਾ ਕਰਕੇ ਵਾਹਿਗੁਰੂ ਦਾ ਨਿਸ਼ਚਾ ਮੈਨੂੰ ਅੰਦਰ ਦਿੱਤਾ ਹੈ, ਤਾਂ ਕਰਕੇ ਕਿ ਜਦੋਂ ਨਿਸ਼ਚਾ ਮੈਨੂੰ ਪ੍ਰਾਪਤ ਹੋਇਆ ਤਾਂ ਫਿਰ ਮੇਰੇ ਸਾਰੇ ਇੰਦਰੇ ਜਿਹੜੇ ਆ ਨਾ ਉਹ ਵੀ ਸਾਰੇ ਜਿਹੜੇ ਉਧਰ ਗਏ, ਮੇਰਾ ਪਰਿਵਾਰ ਹੀ ਭਾਵ ਇੰਦਰੇ ਜਿਹੜੇ ਸਾਰੇ ਇਹਨਾਂ ਦਾ ਭਲਾ ਹੋ ਗਿਆ। ਅਤੇ ਫਿਰ ਸਾਡੇ ਅੰਦਰ ਨਾ ਬਿਰਤੀਆਂ ਵੀ ਹਨ, ਇਹ ਵੀ ਸਾਡਾ ਪਰਿਵਾਰ ਹੈ। ਇੱਕ ਪ੍ਰਮਾਣ ਬਿਰਤੀ ਹੁੰਦੀ ਹੈ, ਇੱਕ ਵਿਪਰਜੇ ਬਿਰਤੀ ਹੁੰਦੀ ਹੈ, ਇੱਕ ਨਿੰਦਰਾ ਸਿਮਰਤੀ ਵਿਕਲਪ, ਇਹ ਮਨ ਦਾ ਪਰਿਵਾਰ ਵਾ। ਮਨ ਦੇ ਅੰਦਰ ਜਦੋਂ ਨਾਮ ਦਾ ਮੰਨਣ ਹੋ ਜਾਂਦਾ, ਗੁਰਮੁਖਾਂ ਦੀਆਂ ਇਹ ਬਿਰਤੀਆਂ ਵੀ ਰੂਪੀ ਪਰਿਵਾਰ ਵੀ ਜਿਹੜਾ ਨਾ ਉਹ ਵੀ ਸਾਰਾ ਸੁਧਰ ਜਾਂਦਾ ਹੈ। ਪ੍ਰਮਾਣ ਉਹਨੂੰ ਕਹਿੰਦੇ ਆ, ਦਿਸਣ ਵਾਲੀਆਂ ਚੀਜ਼ਾਂ ਵਿੱਚ ਮਨ ਪਰਚਾ ਰਹਿੰਦਾ ਹੈ, ਉਹ ਸੰਸਾਰ ਕਹਿੰਦੇ ਲੈ ਦਿਸਦਾ ਤਾਂ ਹੈਗਾ ਆ, ਕਹਿੰਦੇ ਸੰਸਾਰ ਹੈ ਨਹੀਂ ਜੀ ਅਨਹੋਇਆ ਹੁੰਦਾ ਹੈ, ਇਹ ਪ੍ਰਮਾਣ ਬਿਰਤੀ ਹੈ ਮਨ ਦੀ, ਜਿਹੜਾ ਸੰਸਾਰ 'ਚ ਨਿਸ਼ਚਾ ਕਰੀ ਰੱਖਦੀ ਹੈ ਵੀ ਸੰਸਾਰ ਹੈਗਾ ਹੈ। ਅਤੇ ਉਹ ਫਿਰ ਇਸ ਨਿਵਿਰਤੀ ਇਹਦੀ ਜਿਹੜੀ ਆ ਨਾ ਉਹ ਕੀ ਕਰਦੇ ਆ, ਜੋ ਕੁਝ ਦ੍ਰਿਸ਼ਮਾਨ ਉਹਨਾਂ ਨੂੰ ਦਿਖਾਈ ਦਿੰਦਾ ਹੈ ਅਤੇ ਉਹਦਾ ਮੋਹ ਤਿਆਗ ਕੇ
ਵਾਹਿਗੁਰੂ ਵਿੱਚ ਸੁਰਤ ਜੋੜਦੇ ਆ, ਵਾਹਿਗੁਰੂ ਨੂੰ ਸਦਾ ਰਹਿਣ ਵਾਲਾ ਜਾਣਦੇ ਆ, ਸੰਸਾਰ ਨੂੰ ਸਦਾ ਰਹਿਣ ਵਾਲਾ ਨਹੀਂ ਉਹ ਸਮਝਦੇ। ਪ੍ਰਮਾਣ ਬਿਰਤੀ ਹੈ ਕਿ ਸੰਸਾਰ ਸਦਾ ਰਹਿਣ ਵਾਲਾ ਦਿਸਦਾ ਹੈ। ਵਿਪਰਜੇ ਉਹਨੂੰ ਕਹਿੰਦੇ ਆ ਬਿਰਤੀ, ਕਿ ਜੋ ਗੁਰੂ ਜੀ ਆਗਿਆ ਕਰਦੇ ਆ, ਉਪਦੇਸ਼ ਦਿੰਦੇ ਆ, ਉਹਦੇ ਤੋਂ ਉਲਟੀ ਚੱਲਦੇ ਰਹਿਣਾ ਹਰ ਵੇਲੇ। ਬ੍ਰਹਮ ਨੂੰ, ਪਰਮੇਸ਼ਰ ਨੂੰ, ਜਿਹੜਾ ਉਹਦੀ ਹੋਂਦ ਨੂੰ ਨਾ ਮੰਨਣਾ, ਅਤੇ ਹੋਰ ਸਾਰੇ ਚੀਜ਼ਾਂ ਨੂੰ ਮੰਨੀ ਜਾਣਾ, ਸੰਸਾਰ ਨੂੰ ਮੰਨਣਾ, ਲੋਕਾਂ ਦੀਆਂ ਦਲੀਲਾਂ ਮੰਨਣੀਆਂ, ਵਾਹਿਗੁਰੂ ਦੇ ਨਾਮ 'ਤੇ ਨਿਸ਼ਚਾ ਕਰਨਾ ਹੀ ਨਹੀਂ, ਅਤੇ ਖਬਰਾਂ ਅਖਬਾਰਾਂ ਦੀਆਂ ਵੇਖ ਵੇਖ ਕੇ, ਟੀਵੀ ਚੈਨਲਾਂ ਵੇਖ ਵੇਖ ਕੇ, ਹੋਰ ਕਈ ਤਰ੍ਹਾਂ ਦੀਆਂ ਚੀਜ਼ਾਂ ਵੇਖ ਵੇਖ ਕੇ ਉਹ 'ਤੇ ਭਰੋਸਾ ਕਰੀ ਜਾਣਾ। ਇਹਨੂੰ ਵਿਪਰਜੇ ਬਿਰਤੀ ਕਹਿੰਦੇ, ਉਲਟ ਉਲਟ ਚੱਲਣਾ। ਨਿੰਦਰਾ, ਜਾਗਰਤ ਸੁਪਨ ਦਾ ਅਭਾਵ, ਜਿੱਥੇ ਸੁਪਨਾ ਵੀ ਨਹੀਂ ਅਤੇ ਜਾਗਰਤ ਅਵਸਥਾ ਵੀ ਨਹੀਂ। ਮਨ ਬੁੱਧ ਨੇ ਅਵਿਦਿਆ ਵਿੱਚ ਲੀਨ ਹੋਣਾ, ਪ੍ਰਤੱਖ ਨੀਂਦ ਸੁਖੋਪਤ ਅਵਸਥਾ ਹੁੰਦੀ ਹੈ, ਜਦੋਂ ਜੀਵ ਸੌ ਜਾਂਦਾ ਨਾ ਗਾੜੀ ਨੀਂਦ ਵਿੱਚ, ਉਦੋਂ ਉਹਦੀ ਜਿਹੜੀ ਹੈ ਸੁਖੋਪਤ ਅਵਸਥਾ ਆ ਜਾਂਦੀ, ਜਦੋਂ ਉਹਨੂੰ ਕੁਛ ਪਤਾ ਨਹੀਂ ਲੱਗਦਾ। ਇਹ ਨਿੰਦਰਾ ਜਿੱਥੇ ਫਿਰ ਵੀ ਮਨ ਨੂੰ ਆਭਾਸ ਰਹਿੰਦਾ ਹੈ ਕਿ ਮੈਨੂੰ ਸੌਣ ਦਾ ਸੁੱਖ ਆਇਆ, ਅੱਜ ਸਰੀਰ ਰਿਲੈਕਸ ਹੋ ਗਿਆ, ਇਹ ਮਨ ਦੀ ਨਿੰਦਰਾ ਬਿਰਤੀ ਹੈ। ਜਿਹੜੇ ਰੱਬ ਦੇ ਪਿਆਰੇ ਉਹ ਸਦਾ ਜਾਗਦੇ ਆ। ਤੇ ਚੌਥੀ ਆ ਵਿਕਲਪ ਬਿਰਤੀ, ਬਿਰਤੀ ਦਾ ਇਕਾਗਰ ਨਾ ਹੋ ਸਕਣਾ, ਹਰ ਵੇਲੇ ਫੁਰਨੇ ਇੱਛਾ ਹੀ ਫਲਦੀ ਫੁਰਦੀ ਰਹਿਣੀ ਕਿ ਮੈਨੂੰ ਆਹ ਮਿਲ ਜੇ, ਉਹ ਮਿਲ ਜੇ, ਕੋਈ ਕੰਮ ਧਰਮ ਦਾ ਥੋੜ੍ਹਾ ਜਿਹਾ ਕਰਨਾ, ਇੱਛਾ ਬਹੁਤ ਜ਼ਿਆਦਾ ਰੱਖਣੀ, ਇਹ ਹੁੰਦੀ ਹੈ ਵਿਕਲਪ ਬਿਰਤੀ। ਅਤੇ ਨਿਰਵਿਰਤੀ ਹੈ ਇਹਦੀ ਕਿ ਨਿਸ਼ਕਾਮ ਹੋ ਕੇ ਸੇਵਾ ਕਰਨੀ। ਅਤੇ ਪੰਜਵੀਂ ਹੈ ਸਿਮਰਤੀ, ਭਜਨ ਸਿਮਰਨ ਦੇ ਵਕਤ ਪਿਛਲੇ ਕੀਤੇ ਕੰਮਾਂ ਨੂੰ ਚੇਤੇ ਕਰੀ ਜਾਣਾ, ਇਹ ਸਿਮਰਤੀ ਹੈ ਕਿ ਪਿਛਲੀਆਂ ਗੱਲਾਂ ਨੂੰ ਚੇਤੇ ਕਰਕੇ ਕਿ ਬੜਾ ਮਜ਼ਾ ਸੀ ਉਦੋਂ, ਬੜਾ ਸੁੱਖ ਸੀ, ਬੜਾ ਪਹਿਲੋਂ ਆਨੰਦ ਹੁੰਦਾ ਸੀ, ਭਾਵੇਂ ਉਦੋਂ ਵੀ ਦੁਖੀ ਹੋਵੇ, ਅਤੇ ਪਰ ਉਹ ਚੀਜ਼ਾਂ ਨੂੰ ਚੇਤੇ ਕਰੀ ਜਾਣਾ, ਚੇਤੇ ਕਰੀ ਜਾਣਾ ਬਾਰ ਬਾਰ। ਇਹ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਭਾਈ, ਮਨ ਦੀ ਬਿਰਤੀ ਸਿਮਰਤੀ ਹੈ, ਅਤੇ ਮਨ ਦੀਆਂ ਬਿਰਤੀਆਂ ਰੂਪੀ ਪਰਿਵਾਰ ਨੂੰ ਵੀ ਨਾਮ ਦਾ ਨਿਸ਼ਚਾ ਕਰਕੇ ਨਾ ਉਹ ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਕਿਰਪਾ ਨਾਲ ਸੁਧਾਰ ਲੈਂਦੇ ਆ, ਚੰਗੇ ਪਾਸੇ ਲਾ ਲੈਂਦੇ ਆ। ਨਾਮ ਦਾ ਮੰਨਣ ਕਰਨ ਵਾਲੇ ਗੁਰਮੁਖ ਸੰਸਾਰ ਦੀ ਜੰਮਣ ਮਰਨ ਦੀ, ਦੇ ਅਧਿਆਸ ਦੀ, ਸਵਰਗ ਲੋਕ ਬ੍ਰਹਮ ਲੋਕ ਦੇ ਸੁੱਖਾਂ ਦੀ, ਇਹ ਸਾਰੀ ਜਿਹੜੀ ਹੈ ਨਾ ਇੱਛਾ ਉਹਨਾਂ ਦੇ ਅੰਦਰੋਂ ਚਲੀ ਜਾਂਦੀ ਹੈ, ਵਾਸ਼ਨਾ ਨਹੀਂ ਰਹਿੰਦੀ, ਫਿਰ ਜੰਮਣ ਮਰਨ ਕੀ ਰਹਿਣਾ ਹੈ। ਜਦੋਂ ਦੇਹ ਦਾ ਹੀ ਮੋਹ ਛੁੱਟ ਜਾਂਦਾ, ਫਿਰ ਦੇਹ ਦੇ ਆਸ ਨਹੀਂ ਰਹਿੰਦਾ, ਸਵਰਗ ਲੋਕ ਬ੍ਰਹਮ ਲੋਕ ਦੇ ਸੁੱਖਾਂ ਦੀ ਇੱਛਾ ਹੀ ਨਹੀਂ ਰਹਿੰਦੀ। ਇਹਨਾਂ ਤੋਂ ਉਹ ਆਪਣੇ ਮਨ ਨੂੰ ਜਿਹੜਾ ਨਾ ਪਰਵਾਰ ਹੈ, ਪਰਾਂ ਕਰ ਲੈਂਦੇ ਆ, ਭਾਵ ਇਹਨਾਂ ਤੋਂ ਉਹ ਵਾੜ ਵਾੜ ਕਹਿੰਦੇ ਨਾ ਵਾਰ ਵਾੜ, ਭਾਵ ਆਪਣੇ ਮਨ ਦੀ ਹੱਦ ਕਰ ਲੈਂਦੇ ਆ, ਇਹਨਾਂ ਤੋਂ ਆਪਣੇ ਮਨ ਨੂੰ ਰੋਕ ਹੀ ਲੈਂਦੇ ਆ। ਇਹਨਾਂ ਦਾ ਕੋਈ ਮਨ ਦੇ ਅੰਦਰ ਉਹਨਾਂ ਦੇ ਇੱਛਾ ਸੰਕਲਪ ਨਹੀਂ ਰਹਿ ਜਾਂਦਾ, ਕਿਉਂਕਿ ਵਾਹਿਗੁਰੂ ਦੇ ਨਾਮ ਦੇ ਕਰਕੇ ਇੰਨਾ ਸੁੱਖ ਅਨੁਭਵ ਹੁੰਦਾ ਹੈ, ਉਹਨਾਂ ਨੂੰ ਇੰਦਰ ਵਰਗਾ ਦੇਵਤਾ ਵੀ ਕੰਗਾਲ ਭਾਸਦਾ ਹੈ, ਇੰਨਾ ਸੁੱਖ ਨਾਮ ਦਾ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ। ਅਤੇ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਇਉਂ ਨਾਮ ਦਾ ਨਿਸ਼ਚਾ ਕਰਨ ਵਾਲੇ ਆਪਣੇ ਸਰੀਰ ਦਾ ਅਤੇ ਇੰਦਰੀਆਂ ਦਾ, ਆਪਣੇ ਪ੍ਰਤੱਖ ਪਰਿਵਾਰ ਦਾ, ਆਪਣੇ ਮਨ ਦੇ ਪਰਿਵਾਰ ਦਾ ਜਿਹੜੀਆਂ ਬਿਰਤੀਆਂ ਹਨ, ਸਤਿਗੁਰੂ ਜੀ ਕਹਿੰਦੇ ਨੇ ਉਹ ਸਾਰਿਆਂ ਦਾ ਸੁਧਾਰ ਕਰ ਲੈਂਦੇ ਆ, ਸਾਰਿਆਂ ਨੂੰ ਚੰਗੇ ਪਾਸੇ ਲਾ ਲੈਂਦੇ ਆ। ਜਿੱਤ ਲਾਈਆਂ ਤਿੱਤੇ ਲੱਗਦੀਆਂ, ਨਾ ਖਿੰਝੋ ਤਾੜਾ, ਫਿਰ ਇੰਦਰੀਆਂ ਵੀ ਉੱਧਰ ਹੀ ਲੱਗਦੀਆਂ, ਮਨ ਵੀ ਉੱਥੇ ਹੀ ਲੱਗਾ ਰਹਿੰਦਾ ਹੈ। ਨਾਮ ਦਾ ਨਿਸ਼ਚਾ ਕਰਨ ਵਾਲੇ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਆਪਣੇ ਸਾਰੇ ਪਰਿਵਾਰ ਦਾ ਪ੍ਰਤੱਖ ਵੀ, ਜਿਹੜਾ ਕੁਟੁੰਬ ਹੈ ਪਰਿਵਾਰ, ਉਹਦਾ ਭਲਾ ਕਰ ਲੈਂਦੇ ਆ, ਉਹਨਾਂ ਨੂੰ ਸੁਧਾਰ ਕੇ ਭਜਨ ਵਾਲੇ ਪਾਸੇ ਮਹਾਰਾਜ ਕਹਿੰਦੇ ਲਾ ਲੈਂਦੇ ਆ। ਸਤਿਗੁਰੂ ਜੀ ਅੱਗੇ ਫਰਮਾਉਂਦੇ ਆ, ਮੰਨੈ ਤਰੈ ਤਾਰੇ ਗੁਰਸਿੱਖ, ਜਿਹੜੇ ਨਾਮ ਦਾ ਮੰਨਣ ਕਰਦੇ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਆ, ਉਹ ਆਪ ਸੰਸਾਰ ਤੋਂ ਤਰਦੇ ਹਨ, ਅਤੇ ਹੋਰਨਾਂ ਗੁਰਸਿੱਖਾਂ ਨੂੰ ਨਾਮ ਦਾ ਨਿਸ਼ਚਾ ਦੇ ਕੇ ਲਿਵ ਲਗਾ ਕੇ ਤਾਰ ਦਿੰਦੇ ਆ। ਸਤਿਗੁਰੂ ਵਿੱਚ ਅੰਮ੍ਰਿਤ ਨਾਮ ਹੈ, ਮਹਾਰਾਜ ਵਿੱਚ ਅੰਮ੍ਰਿਤ ਨਾਮ ਹੈ, ਪਰ ਇਹ ਕੀ ਹੈ, ਜਦੋਂ ਪ੍ਰਗਟ ਤਾਂ ਹੁੰਦਾ, ਅੰਮ੍ਰਿਤ ਕਹਿ ਕਹਾਏ, ਆਪ ਕਹੇ ਦੂਸਰਿਆਂ ਤੋਂ ਕਹਾਏ। ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਭਾਈ, ਉਹਨੂੰ ਅੰਮ੍ਰਿਤ ਨਾਮ ਦੀ ਦਾਤ ਪ੍ਰਾਪਤ ਹੁੰਦੀ ਹੈ, ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ ਮੋਹਿ ਤਾਰੈ, ਜਿਹੜੇ ਸਤਿਗੁਰੂ ਜੀ ਆਪ ਮੁਕਤ ਰੂਪ ਹਨ, ਉਹ ਸਾਨੂੰ ਬਖਸ਼ਿਸ਼ ਕਰਕੇ ਨਾਮ ਦਾ ਕਿਣਕਾ ਦੇ ਕਰਕੇ ਤਾਰਨ ਵਾਲੇ ਹੈ।
ਤੇ ਜਿਹੜੇ ਗੁਰਸਿੱਖਾਂ ਨੂੰ ਮਹਾਰਾਜ ਸਾਹਿਬ ਜੀ ਤਾਰਦੇ ਆ, ਨਾਮ ਦਾ ਨਿਸ਼ਚਾ ਸੰਸਾਰ ਤੋਂ ਤਾਰਦਾ ਹੈ। ਮਹਾਰਾਜ ਨੇ ਕਿਹਾ ਨਾ, ਨਾ ਮੰਨਿਆ ਸੰਗਤ ਉੱਧਰ ਹੈ ਜਿਨ ਹਿਰਦੈ ਵਸਾਇਆ, ਨਾ ਮੰਨਿਆ ਸੁਣ ਉੱਧਰ ਏ ਜਿਨ ਰਸਨ ਰਸਾਇਆ। ਜਿਨ੍ਹਾਂ ਨੇ ਆਪਣੀ ਰਸਨਾ ਦੇ ਉੱਤੇ ਨਾਮ ਦਾ ਰਸ ਰਸਾਇਆ ਹੈ, ਨਾਮ ਦਾ ਨਿਸ਼ਚਾ ਕਰਕੇ, ਤੇ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਹਿਰਦੇ 'ਚ ਹੀ ਵਸਾ ਲਿਆ ਹੈ, ਉਹਨਾਂ ਨੂੰ ਸਾਰੀ ਦੀ ਸਾਰੀ ਸੰਗਤ ਸਮੇਤ ਹੀ ਵਾਹਿਗੁਰੂ ਸੰਸਾਰ ਤੋਂ ਪਾਰ ਲਾ ਦਿੰਦਾ ਹੈ। ਮਹਾਰਾਜ ਕਹਿੰਦੇ ਨਾਮ ਦਾ ਮੰਨਣ, ਭਾਰੀ ਤਪੱਸਿਆ ਤੇ ਨਿੱਗਰ ਕਮਾਈ ਜਿਨ੍ਹਾਂ ਨੇ ਕੀਤੀ ਹੈ ਨਾ, ਸਤਿਗੁਰੂ ਜੀ ਕਹਿੰਦੇ ਭਾਈ ਉਹ ਸੰਸਾਰ ਤੋਂ ਆਪ ਤਰਦੇ ਆ। ਜਿਵੇਂ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਇਹ ਰੀਤ ਚਲਾਈ ਗਰੀਬ ਨਵਾਜ ਜੀ ਨੇ, ਭਾਈ ਗੁਰਦਾਸ ਸਾਹਿਬ ਨੇ ਦੱਸਿਆ ਨਾ ਗੁਰੂ ਨਾਨਕ ਸਾਹਿਬ ਦੀ ਬਾਬਤ ਕਿ ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉਂ ਬਣਿਆ ਆਈ। ਤੋ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਇਹ ਸਾਨੂੰ ਰੀਤੀ ਤੋਰ ਕੇ ਦੱਸੀ। ਇਸ ਕਰਕੇ ਗੁਰਸਿੱਖ ਨਾਮ ਦਾ ਨਿਸ਼ਚਾ ਕਰਕੇ ਜਦੋਂ ਬੰਦਗੀ ਕਰਦੇ ਆ ਤੇ ਬੰਦਗੀ ਦੇ ਪ੍ਰਤਾਪ ਕਰਕੇ ਉਹ ਆਪ ਤਾਂ ਸੰਸਾਰ ਤੋਂ ਤਰਦੇ ਹੀ ਹੈ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਜਿੰਨੇ ਉਹਨਾਂ ਦੀ ਸੰਗਤ ਕਰਨ ਵਾਲੇ ਆ ਸਾਰਿਆਂ ਨੂੰ ਸੰਸਾਰ ਤੋਂ ਤਾਰ ਦਿੰਦੇ ਆ, ਅਧਿਕਾਰੀ ਬਣਾ ਕਰਕੇ, ਗੁਰੂ ਜੀ ਦਾ ਪਿਆਰ ਲਾ ਕਰਕੇ, ਸਿੱਖਿਆ ਸਮਝਾ ਕਰਕੇ ਸੰਸਾਰ ਤੋਂ ਤਾਰ ਦਿੰਦੇ ਆ। ਜਹਾਜ਼ ਦੀ ਨਿਆਈ ਉਹਨਾਂ ਦੇ ਜੀਵਨ ਬਣ ਜਾਂਦੇ ਆ, ਤੇ ਜਹਾਜ਼ ਜਿਹੜਾ ਹੁੰਦਾ ਉਹਦੇ 'ਤੇ ਭਾਵੇਂ ਫਿਰ ਉੱਦਾਂ ਜਿਹੜੇ ਕਿੱਲ ਲੋਹੇ ਦੇ ਹੁੰਦੇ ਆ, ਹੋਰ ਚੀਜ਼ਾਂ ਪਾਣੀ 'ਚ ਸੁੱਟੀਏ ਤਾਂ ਡੁੱਬ ਜਾਂਦੀਆਂ, ਪਰ ਜੇ ਜਹਾਜ਼ 'ਤੇ ਰੱਖ ਦਈਏ ਤਾਂ ਫਿਰ ਤਰਦੀਆਂ ਹਨ। ਇਸ ਤਰ੍ਹਾਂ ਉਹਨਾਂ ਦੇ ਜੀਵਨ ਜਹਾਜ਼ ਵਰਗੇ ਹੁੰਦੇ ਆ। ਗੁਰਮੁਖ ਕੋਟ ਉਧਾਰ ਦਾ ਭਾਈ ਦੇ ਨਾਵੈ ਏਕ ਕਣੀ, ਨਾਮ ਦੀ ਇੱਕ ਕਣੀ ਦੇ ਕਰਕੇ ਕਰੋੜਾਂ ਪਾਪੀਆਂ ਨੂੰ ਉਧਾਰ ਦਿੰਦੇ ਆ, ਤਾਰ ਦਿੰਦੇ ਆ ਸੰਸਾਰ ਤੋਂ। ਉਹ ਜਹਾਜ਼ ਦੀ ਨਿਆਈ ਬਣ ਜਾਂਦੇ ਆ ਤੇ ਪਾਪੀ ਜੀਵ ਵੀ ਉਹਨਾਂ ਦੇ ਨਾਲ ਲੱਗ ਕਰਕੇ ਇਸ ਸੰਸਾਰ ਤੋਂ ਤਰ ਜਾਂਦੇ ਆ। ਸੱਚੇ ਪਾਤਸ਼ਾਹ ਜੀ ਨੇ ਕਿਹਾ ਸੰਤ ਸਹਾਈ ਜੀ ਕੇ ਭਵਜਲ ਤਾਰਨ ਹਾਰ, ਉਹ ਸੰਸਾਰ ਸਮੁੰਦਰ ਤੋਂ ਤਾਰਨ ਵਾਲੇ ਆ, ਅਤਿਅੰਤ ਹੀ ਸੇਵਾ ਕਰਦੇ ਆਪ, ਤਨ ਮਨ ਧਨ ਗੁਰੂ ਚਰਨਾਂ ਵਿੱਚ ਸੌਂਪ ਕੇ ਮਹਾਰਾਜ ਦੇ ਸੇਵਕ ਬਣ ਜਾਂਦੇ ਆ, ਖਿੜੇ ਮੱਥੇ ਹੁਕਮ ਮੰਨਦੇ ਆ ਸੱਚੇ ਪਾਤਸ਼ਾਹ ਦਾ। ਇਸ ਪ੍ਰਕਾਰ ਜਿਵੇਂ ਮਹਾਰਾਜ ਕਿਹਾ ਗੁਰ ਕਾ ਗ੍ਰਹਿ ਸੇਵਕ ਜੋ ਰਹਿ, ਗੁਰ ਕੀ ਆਗਿਆ ਮਨ ਮੈਂ ਸਹਿ, ਇਸ ਤਰ੍ਹਾਂ ਸੱਚੇ ਪਾਤਸ਼ਾਹ ਜੀ ਤੋਂ ਭਾਰੀ ਵਾਰ ਜਿਵੇਂ ਭਾਈ ਮੰਝ ਜੀ ਨੇ ਪ੍ਰਾਪਤ ਕੀਤਾ ਸੀਗਾ। ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਸੇਵਾ ਕੀਤੀ ਨਾ, ਭਾਈ ਮੰਝ ਜੀ ਨੇ ਐਡੀ ਭਾਰੀ ਸੇਵਾ ਕੀਤੀ, ਆਪ ਤਾਂ ਤਰੇ ਭਾਈ ਮੰਝ ਜੀ, ਗੁਰੂ ਜੀ ਨੇ ਵਰ ਦਿੱਤਾ ਮੰਝ ਪਿਆਰਾ ਗੁਰੂ ਨੂੰ, ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹ ਥਾ ਜਗ ਲੰਘਣ ਹਾਰਾ। ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਕਿਹਾ ਮੰਝ ਤੂੰ ਸਾਡੇ ਘਰ ਦਾ ਬੋਹਿਤ ਹੈ, ਜਹਾਜ਼ ਹੈ, ਤੂੰ ਸਾਨੂੰ ਪਿਆਰਾ ਲੱਗਦਾ, ਅਸੀਂ ਤੇਰੇ ਰਿਹਦੇ ਵਿੱਚ ਜੇ ਪਿਆਰੇ ਲੱਗਦੇ ਹਾਂ ਤਾਂ ਤੂੰ ਸਾਨੂੰ ਬਹੁਤ ਪਿਆਰਾ ਲੱਗਦਾ, ਅਤੇ ਅੱਜ ਤੋਂ ਭਾਈ ਮੰਝ ਤੂੰ ਬੋਹਿਤ ਹੈ, ਜਹਾਜ਼ ਹੈ, ਜਿਹੜਾ ਤੇਰੀ ਸੰਗਤ ਕਰੇਗਾ ਉਹ ਸੰਸਾਰ ਸਮੁੰਦਰ ਤੋਂ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਪਾਰ ਉੱਤਰ ਜਾਵੇਗਾ, ਉਹ ਇਸ ਸੰਸਾਰ ਦੇ ਅੰਦਰ ਮਝਧਾਰ ਵਿੱਚ ਗੋਤੇ ਨਹੀਂ ਖਾਵੇਗਾ। ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਆ ਇਹੋ ਜਿਹਾ ਜਿਹੜਾ ਨਾ ਸੁੱਖ ਉਹਨੂੰ ਪ੍ਰਾਪਤ ਹੋਵੇਗਾ, ਜਿਹੜਾ ਗੁਰੂ ਮਹਾਰਾਜ ਦਾ ਪੂਰਨ ਸਿੱਖ ਵੈ ਉਹ ਆਪ ਨਾਮ ਦੇ ਨਿਸ਼ਚੇ ਦੇ ਵਿੱਚ ਤਰਦਾ ਹੈ ਸੰਸਾਰ ਤੋਂ, ਤੇ ਹੋਰਨਾਂ ਨੂੰ ਤਾਰਦਾ ਹੈ। ਜਿਹੜਾ ਨਾਮ ਦਾ ਨਿਸ਼ਚਾ ਕਿਸੇ ਨੂੰ ਬਖਸ਼ਣਾ, ਜੇ ਆਪ ਕਮਾਈ ਕੀਤੀ ਹੈ ਤੇ ਫਿਰ ਹੀ ਦੂਸਰੇ ਨੂੰ ਨਾਮ ਦਾ ਪਿਆਰ ਲਾ ਸਕੀਦਾ ਹੈ, ਜੇ ਆਪ ਕਮਾਈ ਨਹੀਂ ਕੀਤੀ ਤੇ ਫਿਰ ਦੂਸਰੇ ਨੂੰ ਨਾਮ ਦਾ ਪਿਆਰ ਜਿਹੜਾ ਨਾ ਉਹ ਲਾ ਨਹੀਂ ਸਕੀਦਾ। ਜਿਵੇਂ ਇੱਕ ਜਗ ਦਾ ਦੀਵਾ ਹੀ ਅੱਗੇ ਦੂਸਰੇ ਬੁਝੇ ਹੋਏ ਦੀਵੇ ਨੂੰ ਜਗਾਉਣ ਦੀ ਸਮਰੱਥਾ ਰੱਖਦਾ ਨਾ, ਇਵੇਂ ਹੀ ਇੱਕ ਨਾਮ ਰਸੀਆ, ਨਾਮ ਦੇ ਨਿਸ਼ਚੇ ਵਾਲਾ ਗੁਰਸਿੱਖ ਜਿਹਨੂੰ ਸਤਿਗੁਰਾਂ ਦੇ ਚਰਨਾਂ ਦਾ ਪਿਆਰ ਹੈ, ਸੇਵਾ ਸਿਮਰਨ ਵਿੱਚ ਜੀਵਨ ਪ੍ਰਣਾਇਆ ਹੋਇਆ ਹੈ, ਮੁੱਖ ਤੋਂ ਮਿੱਠਾ ਬੋਲਦੇ ਆ ਪਰ ਉਪਕਾਰ ਕਰਦੇ ਆ, ਇਉਂ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਆ ਉਹ ਆਪ ਸੰਸਾਰ ਸਮੁੰਦਰ ਤੋਂ ਤਰਦੇ ਆ, ਤਰੇ ਹੁੰਦੇ ਆ। ਫਿਰ ਜਿਹੜਾ ਇਹ ਵੀ ਪ੍ਰਮਾਣ ਹੈ, ਪ੍ਰਤੱਖ, ਜਿਹੜਾ ਤਰਦਾ ਹੈ ਉਹ ਹੀ ਡੁੱਬਦੇ ਨੂੰ ਤਾਰ ਸਕਦਾ ਨਾ, ਅਤੇ ਜਿਹੜਾ ਆਪ ਡੁੱਬ ਰਿਹਾ ਉਹਨੇ ਦੂਜੇ ਨੂੰ ਕੀ ਤਾਰਨਾ। ਜਿਹਨੂੰ ਆਪ ਸੰਸਾਰ ਦੇ ਅੰਦਰ ਕਦੇ ਵਾਸ਼ਨਾ ਦਾ ਗੋਤਾ ਆ ਜਾਂਦਾ ਹੈ, ਕਦੇ ਲੋਭ ਦਾ ਗੋਤਾ ਆ ਜਾਂਦਾ ਹੈ, ਕਦੇ ਮੋਹ ਦਾ ਗੋਤਾ ਆ ਜਾਂਦਾ, ਅਤੇ ਕੋਈ ਸਰੀਰਾਂ ਦੇ ਮੋਹ 'ਚ ਹੀ ਫਸਿਆ ਵਿਚਾਰਾ, ਸੰਗਤ ਨਹੀਂ ਕਰ ਪਾਉਂਦਾ, ਨਾਮ ਨਹੀਂ ਜਪਿਆ ਜਾਂਦਾ, ਅਤੇ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਬੜੇ ਬੜੇ ਯਤਨ ਕੀਤੇ ਆਲਸ ਢਾ ਲੈਂਦਾ ਹੈ, ਅਤੇ ਉਹ ਫਿਰ
ਆਪ ਤਾਂ ਨਹੀਂ ਨਾ ਤਰਦਾ ਪਿਆ, ਡੁੱਬਿਆ ਹੋਇਆ ਮਨੁੱਖ ਕਿਵੇਂ ਫਿਰ ਦੂਸਰੇ ਨੂੰ ਤਾਰ ਸਕਦਾ ਜਿਹਦਾ ਆਪਣਾ ਜੀਵਨ ਮੋਹ ਤੋਂ ਨਿਵਿਰਤ ਹੋ ਗਿਆ। ਅੰਮ੍ਰਿਤ ਵੇਲੇ ਉੱਠਦੇ ਆ, ਭਜਨ ਵਿੱਚ ਸੁਰਤ ਜੋੜਦੇ ਆ, ਸੰਸਾਰ 'ਚ ਰਹਿੰਦੇ ਹੀ ਦੂਸਰਿਆਂ ਤੋਂ ਜਿਹੜੇ ਆ ਉਹਨਾਂ ਦੇ ਸਰੀਰਾਂ ਦੇ ਮੋਹ ਤੋਂ ਨਿਰਲੇਪ ਹੋ ਗਏ ਆ। ਅਤੇ ਜਿਹੜਾ ਇਹੋ ਜਿਹਾ ਮੁਕਤ ਪੁਰਖ ਹੈ ਨਾ, ਆਪ ਮੁਕਤ ਮੁਕਤ ਕਰਿਆ ਸੰਸਾਰ, ਉਹ ਹੀ ਦੂਸਰੇ ਨੂੰ ਤਾਰ ਸਕਦਾ ਹੈ, ਜਿਹਦੇ ਅੰਦਰ ਆਪਣੇ ਜਿਹੜਾ ਹੈ ਉਹ ਨਾਮ ਦਾ ਪ੍ਰਕਾਸ਼ ਹੈ, ਉਹ ਹੀ ਦੂਸਰੇ ਨੂੰ ਪ੍ਰਕਾਸ਼ ਦੇ ਕਰਕੇ ਉਹਦੇ ਅੰਦਰੋਂ ਅੰਧਕਾਰ ਮੇਟ ਸਕਦਾ ਹੈ। ਮਹਾਰਾਜ ਕਹਿੰਦੇ, ਸਿੱਧੋ ਜਿਨ ਨਾਮ ਦਾ ਨਿਸ਼ਚਾ ਕੀਤਾ ਹੈ, ਨਾਮ ਦਾ ਮੰਨਣ ਕੀਤਾ ਹੈ, ਉਹ ਗੁਰਮੁਖ ਆਪ ਤਰਦੇ ਆ ਉਹ ਜੀਵ ਸੰਸਾਰ ਤੋਂ, ਅਤੇ ਉਹ ਗੁਰੂ ਕੇ ਸਿੱਖ ਆਪ ਤਰਦੇ ਹੋਏ ਹੋਰਨਾਂ ਜੀਆਂ ਨੂੰ ਉਧਾਰ ਦਿੰਦੇ ਆ, ਤਾਰ ਦਿੰਦੇ ਆ ਸੰਸਾਰ ਤੋਂ, ਭਲਾ ਕਰ ਦਿੰਦੇ ਆ ਜੀਆਂ ਦਾ। ਮੰਨੈ ਨਾਨਕ ਭਵੇ ਨਾ ਭਿੱਖ। ਸੱਚੇ ਪਾਤਸ਼ਾਹ ਜੀ ਕਹਿੰਦੇ, ਨਾਮ ਦਾ ਮੰਨਣ ਕਰਨ ਵਾਲਾ ਗੁਰਮੁਖ ਜਿਹੜਾ ਨਾ, ਉਹ ਮੰਗਤਾ ਬਣ ਕੇ ਭਿੱਖਿਆ ਨਹੀਂ ਮੰਗਦਾ ਫਿਰਦਾ। ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਆ, ਉਹ ਤਾਂ ਸ਼ਾਦਨ ਭੋਜਨ ਕੀ ਆਸ ਨਾ ਕਰੇ, ਅਚਿੰਤ ਮਿਲੈ ਸੋ ਪਾਏ, ਉਹ ਕਦੇ ਕਿਸੇ ਚੀਜ਼ ਦੀ ਇੱਛਾ ਹੀ ਨਹੀਂ ਕਰਦੇ। ਕਿਉਂਕਿ ਸਤਿਗੁਰੂ ਜੀ ਕਹਿੰਦੇ ਆ, ਨਿਰੰਕਾਰ ਨੇ ਏਡੀਆਂ ਦਾਤਾਂ ਦੇ ਦਿੱਤੀਆਂ ਕਿ ਉਹਨਾਂ ਨੂੰ ਕਿਸੇ ਪ੍ਰਕਾਰ ਕਿਸੇ ਪਾਸੋਂ ਮੰਗਣ ਦੀ ਕੋਈ ਲੋੜ ਨਹੀਂ ਰਹਿੰਦੀ ਹੈ। ਜਿਹੜੇ ਗੁਰਮੁਖ ਨਾਮ ਦਾ ਮੰਨਣ ਕਰਦੇ ਆ, ਉਹ ਮਹਾਰਾਜ ਕਹਿੰਦੇ ਭਵੇ ਨਾ ਭਿੱਖ। ਭਿੱਖ ਕੀ, ਭੇਖਾਂ ਵਿੱਚ ਨਹੀਂ ਪਾਉਂਦੇ ਫਿਰਦੇ, ਜਿੱਥੇ ਗਏ ਉਹੋ ਜਿਹਾ ਭੇਖ ਬਣਾ ਲਿਆ। ਗੰਗਾ ਗਏ ਗੰਗਾ ਰਾਮ, ਜਮੁਨਾ ਗਏ ਜਮੁਨਾ ਦਾਸ ਬਣ ਗਏ, ਇਉਂ ਕਈ ਨਾਨਾ ਪ੍ਰਕਾਰ ਦੇ ਭੇਖਾਂ ਨੂੰ ਜਿਹੜਾ ਹੈ ਉਹ ਕਰਦੇ ਰਹਿੰਦੇ ਆ। ਜਗਤ ਦੀ ਭੇਡ ਚਾਲ ਜੋ ਕਿਸੇ ਦਾ ਵੇਖਿਆ ਉਸ ਤਰ੍ਹਾਂ ਦੇ ਫਿਰ ਬਣ ਗਏ। ਪਰ ਜਿਹੜੇ ਨਾਮ ਵਿੱਚ ਜਿਨ੍ਹਾਂ ਦਾ ਮਨ ਇਕਾਗਰ ਹੁੰਦਾ ਹੈ, ਸਾਵਧਾਨ ਹੁੰਦਾ ਹੈ, ਉਹ ਸਦਾ ਵਾਹਿਗੁਰੂ ਵਿੱਚ ਜੁੜੇ ਰਹਿੰਦੇ ਆ। ਉਹ ਕਿਸੇ ਤਰ੍ਹਾਂ ਦੇ ਬਾਹਰੋਂ ਭੇਖ ਨਹੀਂ ਬਣਾ ਬਣਾ ਕੇ ਦਿਖਾਉਂਦੇ ਕਿ ਆ ਕਿ ਕਈਆਂ ਨੇ ਭੇਖ ਬਣਾਉਣ ਵਿੱਚ ਹੀ ਜਿਹੜਾ ਹੈ ਉਹ ਆਪਣਾ ਮਨ ਲਾਇਆ ਹੁੰਦਾ ਅਤੇ ਵੀ ਇਸ ਤਰ੍ਹਾਂ ਮੇਰੀ ਪ੍ਰਸਿੱਧੀ ਹੋਊਗੀ। ਚਲੋ ਦੋ ਚਾਰ ਜਾਣੇ ਮੰਨਣ ਵੀ ਲੱਗ ਜਾਣਗੇ, ਪ੍ਰਸਿੱਧੀ ਹੋ ਵੀ ਜਾਊਗੀ, ਪਰ ਆਪਣਾ ਮਨ ਤਾਂ ਨਹੀਂ ਨਾ ਸ਼ਾਂਤ ਹੋ ਸਕਦਾ। ਇਸ ਕਰਕੇ ਜਿਨ੍ਹਾਂ ਨੂੰ ਨਾਮ 'ਚ ਨਿਸ਼ਚਾ ਹੈ, ਮਹਾਰਾਜ ਕਹਿੰਦੇ ਉਹ ਭੇਖਾਂ ਵਿੱਚ ਨਹੀਂ ਪਾਉਂਦੇ ਫਿਰਦੇ। ਅਥਰਾ ਭਿੱਖ ਜਿਹੜੀ ਆ ਭਿੱਖਿਆ ਸਮਝਣੀ, ਕਿ ਉਹ ਭਿੱਖਿਆ ਨਹੀਂ ਮੰਗਦੇ ਇੱਧਰ ਉੱਧਰ ਪਾਉਂਦੇ ਫਿਰਦੇ। ਉਹਨਾਂ ਨੂੰ ਤਾਂ ਮੇਰੇ ਵਾਹਿਗੁਰੂ ਦੇ ਨਾਮ ਕਰਕੇ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਸਦਾ ਲਈ ਜਿਹੜਾ ਉਹ ਰਾਜਾ ਆ ਜਾਂਦਾ, ਸੰਤੋਖ ਆ ਜਾਂਦਾ ਹੈ। ਜਿਹੜੇ ਗੁਰਮੁਖ ਨਾਮ ਦਾ ਮੰਨਣ ਕਰਦੇ ਹਨ, ਉਹ ਭਵਿੱਖਤ ਕਾਲ, ਵਰਤਮਾਨ ਕਾਲ ਅਤੇ ਦੇਹ ਦੇ ਆਸ ਦੇ ਸਹਿਤ ਨਹੀਂ ਪਾਉਂਦੇ। ਇਹ ਹੁਣ ਭਿੱਖ ਭਵਿੱਖਤ ਸਮਝ ਲੈਣਾ, ਅਤੇ ਭਵਿੱਖਤ ਤੋਂ ਤਿੰਨੇ ਕਾਲ ਲਾ ਲੈਣੇ, ਅਤੇ ਤਿੰਨਾਂ ਕਾਲਾਂ ਵਿੱਚ ਉਹ ਦੇਹਾਂ ਧਾਰ ਕੇ ਭਟਕਦੇ ਨਹੀਂ ਆ, ਉਹ ਤਾਂ ਮੁਕਤ ਪੁਰਖ ਨੇ। ਇਸ ਕਰਕੇ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਆ, ਨਾਮ ਦਾ ਮੰਨਣ ਕਰਨ ਵਾਲੇ ਕਿਸੇ ਪ੍ਰਕਾਰ ਵੀ, ਸਤਿਗੁਰੂ ਜੀ ਕਹਿੰਦੇ ਭਾਈ, ਭਟਕਦੇ ਨਹੀਂ ਹਨ। ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਜਾਚਨਾ ਕਰਨ ਦੀ ਲੋੜ ਨਹੀਂ ਰਹਿ ਜਾਂਦੀ, ਸਗੋਂ ਤਾਂ ਮੇਰਾ ਵਾਹਿਗੁਰੂ ਉਹਨਾਂ ਨੂੰ ਦਾਤੇ ਬਣਾ ਦਿੰਦਾ ਹੈ। ਸਾਰੇ ਸੰਸਾਰ ਦੇ ਅੰਦਰ ਉਹ ਦਾਤਾਂ ਵੰਡਣ ਦੇ ਸਮਰੱਥ ਹੋ ਜਾਂਦੇ ਆ, ਜਿਹੜੇ ਵਾਹਿਗੁਰੂ ਦੇ ਨਾਮ ਦਾ ਮੰਨਣ ਕਰਦੇ ਆ। ਨਾਮ ਦਾ ਨਿਸ਼ਚਾ ਕਰਨ ਵਾਲੇ ਨੂੰ ਮੇਰਾ ਵਾਹਿਗੁਰੂ ਜਿਹੜਾ ਹੈ ਉਹ ਕਿਸੇ ਕੋਲੋਂ ਭਿੱਖਿਆ ਮੰਗਣ ਜੋਗਾ ਨਹੀਂ ਛੱਡਦਾ। ਮੰਨੈ ਨਾਨਕ ਭਵੇ ਨਾ ਭਿੱਖ। ਜਿਹੜੇ ਨਾਮ ਦਾ ਮੰਨਣ ਕਰਦੇ ਆ, ਨਿਸ਼ਚਾ ਕਰਦੇ ਆ, ਮਹਾਰਾਜ ਕਹਿੰਦੇ ਭਾਈ ਉਹ ਪਾਉਂਦੇ ਨਹੀਂ। ਕੀ ਕਿੱਧਰ ਨਹੀਂ ਪਾਉਂਦੇ? ਭਿੱਖਿਆ ਮੰਗਣ ਵੱਲ ਨਹੀਂ ਭਟਕਦੇ। ਜਿਨ੍ਹਾਂ ਜਿਨ ਭਿੱਖਿਆ ਮੰਗਣੀ ਹੈ, ਜਿਹਦੇ ਮਨ ਦੇ ਅੰਦਰ ਕੋਈ ਚੇਸ਼ਟਾ ਹੈ, ਭਟਕਣਾ ਉਹਨੂੰ ਹੀ ਹੁੰਦੀ ਹੈ ਕਿ ਮੇਰੀ ਆਹ ਇੱਛਾ ਪੂਰੀ ਹੋਵੇ। ਅਤੇ ਵੇਖਣ ਨੂੰ ਆਪਾਂ ਸੰਸਾਰ ਦੇ ਅੰਦਰ ਜਿਹੜੇ ਜਿਹਦੇ ਕੋਲ ਬਹੁਤ ਮਾਇਆ, ਜਿਹਦੇ ਕੋਲ ਬੜੇ ਪਦਾਰਥ ਆ, ਆਪਾਂ ਸਮਝਦੇ ਹਾਂ ਵੀ ਇਹ ਰੱਜਿਆ ਹੋਇਆ, ਇਹ ਨਹੀਂ ਕਿਸੇ ਕੋਲੋਂ ਮੰਗਦਾ ਹੋਣਾ। ਪਰ ਰਾਜੇ ਵੀ ਭੁਖਾਰੀ ਹੁੰਦੇ ਆ, ਸਾਰੇ ਮੰਗਦੇ ਫਿਰਦੇ ਆ। ਜੇ ਇੱਕੋ ਮੰਗਣ ਤੋਂ ਰਹਿਤ ਹੈ ਤੇ ਉਹ ਰੱਬ ਦਾ ਭਗਤ ਵੈ, ਉਹਦੇ ਅੰਦਰ ਕੋਈ ਇੱਛਾ ਨਹੀਂ ਰਹਿ ਜਾਂਦੀ। ਜਿਵੇਂ ਉਹ ਸਿਕੰਦਰ ਦਾ ਬਚਨ ਆਉਂਦਾ ਨਾ, ਕਿ ਸਿਕੰਦਰ ਜਿਹੜਾ ਸੀ ਨਾ, ਉਹ ਜਦੋਂ ਆਪਣੀ ਸੈਨਾ ਸਮੇਤ ਜਾ ਰਿਹਾ ਸੀ ਤੇ ਇੱਕ ਮੁਸਲਮਾਨ ਫਕੀਰ ਉਹਨੂੰ ਰਾਹ 'ਚ ਮਿਲਿਆ, ਤੇ ਉਹ ਫਕੀਰ ਧੁੱਪ ਸੇਕ ਰਿਹਾ ਸੀ, ਤੇ ਸਿਕੰਦਰ ਦੇ ਮਨ 'ਚ ਖਿਆਲ ਆਇਆ ਵੀ ਮੈਂ ਬਾਦਸ਼ਾਹ ਤੇ ਇਹਨੂੰ ਭਿਖਾਰੀ ਨੂੰ ਮੈਂ ਕੁਝ ਦੇ ਜਾਂਦਾ। ਤੇ ਸਿਕੰਦਰ ਫਿਰ ਉਤਰਿਆ ਘੋੜੇ ਤੋਂ, ਕਹਿੰਦਾ ਸੰਤ ਜੀ
मैं सिकंदर बादशाह कहिंदा मंग लो कुछ मंगणा ते वो बोलिया ही नहीं फकीर। वो फिर दूजी बारी फिर क्या फकीर बोलिया ही नहीं। सिकंदर नू गुस्सा चढ़ गया। लागे अहलकार अमीर वजीर सेना खलोती वेख रही ही ते बेइज्जती सिकंदर ने महसूस की थी, मेरी बड़ी बेइज्जती हो रही है, बोलता ही नहीं अगो मैं उतर के आया घोड़े तो। फिर तीसरी बारी क्या फकीर ने जवाब नहीं दिता ते उन्हें गुस्सा चढ़ गया सिकंदर नू। उन्हें फिर लत मारती फकीर दे, जो लत मारी ते फकीर हस पिया, वो बड़ा हसया। उन्हें होर शंका हो गया, कहिंदा मारी लत ते हस पिया। कहिंदा की गल तू लत मारी ते हसया क्यों आ, मेरी गल का जवाब पहलों दिता कोई नहीं, तू लत मारन तो फिर हसया क्यों आ, तो ते पीड़ नहीं मनी ते उहदा खौफ नहीं कीता बादशाह दा कि मार देगा। रब दे प्यारे नूं कोई खौफ ही नहीं हुंदा। वो कहिंदा बादशाह मैं ते सुनिया सी कि खोते दलत्ते मार दे, अज पहली वारी वेख्या बंदे ने दलत्ता मारिया। उहनूं खोता दस्या फकीर ने। सिकंदर ते समें बड़ा हैरान होया उहदी बेपरवाही तों। कहन लगा मैं बादशाह सिकंदर वां, मैं तैनूं कुछ देना चाहुंदा हाँ। वो कहिंदा तूं ते आप भिखारी है ते मैनूं की देना चाहुंदा है। कहिंदा मैं भिखारी किद्दां, रब दा प्यारा। कहिंदा वी तूं हुण किधर चलिया। कहिंदा मैं फलाने देश ते चढ़ाई करन चलिया। कहिंदा फिर की करना उदों बाद। कहिंदा वो जित के फिर मैं उदों अगले ते चढ़ाई करूंगा। कहिंदा फिर कहिंदा अगले ते। कहिंदा ये किन्ना क चिर इदां चला। कहिंदा सारे जित के ते फिर मैं मुड़ूंगा वापस। कहिंदा जदों तू मुड़ वापस मुड़ेगा ना सारे जित के, उदों तू इच्छा रहत होना वा, उदों आई फिर तैनूं दसूंगा तू मेरी बराबरी कर सकदा कि नहीं। कहिंदा मैनूं तो कोई इच्छा नहीं, मैं कितने नहीं जाना, कितने नहीं कोई फतेह करनी, किसी की चीज़ की लोड़ नहीं, तो भिखारी दस तू हाँ कि मैं इंद। उन्होंने सिद्ध कर दिता सिकंदर नू कि तू भिखारी है। तो बड़ा बादशाह सिकंदर जड़ा सी वो होया हाँ जी। तो उन्होंने कई तरह के वो नाँ नाल ग्रेट लाते हैं भी फलाना हाँ जी। तो पर रब दे प्यारे जड़े आ वो भिख्या मंगण तो रहत होंगे आ। राजे लोग सारे मंगते ही फिरते हैं, किसी को कुछ चाहिए, किसी को कुछ चाहिए है। महाराज कहिंदे जे नाम का निश्चा कर लिया, नाम के उपर भरोसा कर लिया, वो भाई भिख्या मंगण तो रह जाता है। तो भिख्या मंगते हुए भौंदे नहीं, भटकते नहीं इधर उधर, उन्हों का मन अस्थिति पा लेंदा है, टका पा लेंदा है। सच्चे पातशाह जी महाराज पौड़ी की समाप्ति करते हुए कहिंदे ऐसा नाम निरंजन होए, जिहड़ा निरअंजन माया की कालख तो रहत, मेरा वाहिगुरु है उहदा इहो जिहा महाराज कहिंदे उज्जल नाम है भाई। वाहिगुरु जी दे नाम दी इहो जी बरकत वै, इहो जिहा नाम दा महात्म हुंदा है। जे को मन जाणै मन कोए, जे कोई मनण करके मन विच जाणे, ओ ऐसा निरंजन दा नाम ते नाम दी बरकत नाल महाराज कहिंदे ओह वी फिर निरंजन दा स्वरूप ही हो जांदा है, शुद्ध स्वरूप हो जांदा है। सच्चे पातशाह जी महाराज दी कृपा नाल उहनूं परमेश्वर दी साख्यातता जिहड़ी है ना वह प्राप्त हुंदी है। ये सच्चे पातशाह जी महाराज ने जिहड़े नाम दे मनण दी महिमा ना, ये चार पौड़ियां इत्थे संपूर्ण होईयां हन। जिहड़ी ये 15वीं पौड़ी है नाम दी महिमा सच्चे पातशाह जी महाराज कही है, ते ये मन्ने दीआं पौड़ियां जिहड़ियां हन ते ये 15वीं पौड़ी तक ये संपूर्ण होईयां ने। तो सच्चे पातशाह जी महाराज ने इन्हां चौं पौड़ियां विच गरीब नवाज सच्चे पातशाह जी ने नाम दे मनण दी महिमा कथन कीती है। ते गुरु रामदास साहब जी दे भी कहे हुए वाक ने कि नाए मन्निया सुख उपजै, नामे गत होई। नाम दे मनण नाल हिरदे अंदर सुख उपजदा है, सुख पैदा हुंदा है। जिन्हों ये निश्चा आ जाता है कि नाम विच सारी शक्ति है, वाहिगुरु मंत्र विच सारी शक्ति है। सच्चे पातशाह महाराज कहिंदे फिर नाए मन्निया भवजल लंघी है, वह संसार समुंदर तो लंघ जाते हैं, फिर बिघन ना होई, कोई किसी प्रकार उन्होंने बिघन नहीं हुंदा। महाराज जी ने आख्या नाए मन्निया कुल उद्धर है, आप नहीं अपनी कुलां दा ही उद्धार कर लेंदे, सब कुटुंब सवाया सारे का सारा परिवार ही उन्होंने उधर जाता है। वो सच्चे पातशाह कहिंदे नाम का निश्चा एडा वड्डा है कि नाए मन्निया दुरमत गई, खोटी मत चली जाती है, मत प्रगटी आया, मत प्रकाश हो जाती है, बहुत आत्म छाणी बुद्धि जिहड़ी है ना वो प्राप्त हो जाती है। नाए मन्निया हउमै गई,
ਨਾਮ ਦੇ ਮੰਨਣ ਨਾਲ ਹਉਮੈ ਚਲੀ ਜਾਂਦੀ ਹੈ। ਐਡੇ ਫਲ ਹੈ ਨਾਮ ਦੇ ਮੰਨਣ ਦੇ, ਨਿਸ਼ਚੇ ਦੇ। ਨਾ ਮੰਨਿਆ ਸੁਰਤ ਉਪਜਾ। ਮਹਾਰਾਜ ਕਹਿੰਦੇ ਭਾਈ ਅੰਦਰ ਗਿਆਤ ਪੈਦਾ ਹੋ ਜਾਂਦੀ ਹੈ, ਇਸ ਕਰਕੇ ਨਾ ਮੰਨਿਆ ਭਰਮ ਕੱਟੀ ਹੈ, ਫਿਰ ਦੁੱਖ ਨਾ ਹੋਈ। ਕਦੇ ਦੁੱਖ ਨਹੀਂ ਆ ਕਰਕੇ ਲੱਗਦਾ। ਸੱਚੇ ਪਾਤਸ਼ਾਹ ਕਹਿੰਦੇ ਨੇ ਨਾ ਮੰਨਿਆ ਸਾਲ ਆਹੀ ਹੈ, ਪਾਪਾਂ ਮਤ ਧੋਈ। ਪਾਪਾਂ ਵਾਲੀ ਮੈਲ ਵੀ ਧੁੱਪ ਜਾਂਦੀ ਹੈ ਜੇ ਨਾਮ ਦਾ ਨਿਸ਼ਚਾ ਕਰੀਏ, ਨਾਮ ਦਾ ਮੰਨਣ ਕਰੀਏ। ਨਾਨਕ ਪੂਰੇ ਗੁਰ ਤੇ ਨਾਉ ਮੰਨੀਐ ਜਿਨ ਦੇਵੈ ਸੋਈ। ਪੂਰੇ ਗੁਰੂ ਜੀ ਤੋਂ ਨਾਮ ਦਾ ਨਿਸ਼ਚਾ ਪ੍ਰਾਪਤ ਹੁੰਦਾ। ਜੇ ਨਾਮ ਦਾ ਮੰਨਣ ਆਪਾਂ ਵੀ ਚਾਹੁੰਦੇ ਹਾਂ ਤੇ ਪੂਰੇ ਗੁਰੂ ਜੀ ਹੀ ਨਿਸ਼ਚਾ ਅੰਦਰ ਨਾਮ ਦਾ ਪਾ ਸਕਦੇ ਆ। ਤੋ ਇਹ ਸੰਖੇਪ ਰੂਪ ਵਿੱਚ ਜਿਹੜਾ ਹੈ ਨਾ ਮੂਲ ਅਰਥ ਜਿਹੜੇ ਉਹ ਸਮਝਣੇ ਕਿ ਨਾਮ ਨੂੰ ਮੰਨ ਲੈਣ ਵਾਲਾ, ਜਿਹੜਾ ਨਾਮ ਦੇ ਉੱਪਰ ਨਿਸ਼ਚਾ ਕਰਨ ਵਾਲਾ, ਉਹ ਮੋਕਸ਼ ਦਾ ਦੁਆਰ ਪਾ ਲੈਂਦਾ, ਮੁਕਤ ਹੋ ਜਾਂਦਾ ਹੈ। ਜਦੋਂ ਇਸ ਤਰ੍ਹਾਂ ਜਿਉਂਦਾ ਮੁਕਤ ਪਦ ਤੇ ਅੱਪੜ ਪੈਂਦਾ ਹੈ ਨਾ, ਤੇ ਫਿਰ ਵਾਹਿਗੁਰੂ ਤੋਂ ਅਲੱਗ ਨਹੀਂ ਰਹਿੰਦਾ ਉਹ। ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਉਹ ਆਪ ਉਧਰ ਦਾ ਤੇ ਆਪਣੇ ਪਰਿਵਾਰ ਦਾ ਵੀ ਉਧਾਰ ਕਰ ਲੈਂਦਾ ਹੈ, ਆਪਣੇ ਪਰਿਵਾਰ ਨੂੰ ਵੀ ਆਸਰਾ ਦੇ ਦਿੰਦਾ ਹੈ। ਮੰਨ ਲੈਣ ਵਾਲਾ ਜਿਹੜਾ ਹੈ ਨਾ ਨਾਮ ਨੂੰ, ਉਹ ਤਰਦਾ ਹੈ ਤੇ ਹੋਰ ਨਾ ਸੰਗਤ ਕਰਨ ਵਾਲਿਆਂ ਸਤਸੰਗੀਆਂ ਨੂੰ ਮਹਾਰਾਜ ਕਹਿੰਦੇ ਤਾਰ ਦਿੰਦਾ ਹੈ। ਨਾਮ ਨੂੰ ਮੰਨ ਲੈਣ ਵਾਲਾ ਭਿੱਖਿਆ ਨਹੀਂ ਮੰਗਦਾ ਫਿਰਦਾ। ਤੋ ਸਤਿਗੁਰੂ ਜੀ ਕਹਿੰਦੇ ਨੇ ਇਹੋ ਜਿਹਾ ਵਾਹਿਗੁਰੂ ਦਾ ਪਵਿੱਤਰ ਨਾਮ ਜਿਨ ਜਿਨ ਜਪਿਆ ਹੈ, ਉਹੋ ਹੀ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਰਜ ਸਰੇ, ਉਹਨਾਂ ਦੇ ਸਾਰੇ ਕਾਰਜ ਸਰ ਗਏ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਇਹੋ ਜਿਹੀ ਦਾਤ ਜਿਹੜੀ ਹੈ ਨਾ ਉਹ ਪ੍ਰਾਪਤ ਹੁੰਦੀ ਹੈ। ਇਹਨਾਂ ਬਰਕਤਾਂ ਨੂੰ ਗਿਣਿਆ ਨਹੀਂ ਜਾ ਸਕਦਾ, ਐਡੀਆਂ ਵੱਡੀਆਂ ਦਾਤਾਂ ਨਾਮ ਦੇ ਮੰਨਣ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਪ੍ਰਾਪਤ ਹੁੰਦੀਆਂ ਹਨ। ਇਹ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਨਾਮ ਦੀ ਮਹਿਮਾ, ਨਾਮ ਦਾ ਮਹਾਤਮ ਸਤਿਗੁਰੂ ਜੀ ਨੇ ਬਖਸ਼ਿਸ਼ ਕਰਕੇ ਦੱਸਿਆ। ਤੋ ਕਈ ਵਾਰੀ ਕਥਾ ਕਰਦਿਆਂ ਥੋੜ੍ਹੇ ਜਿਹੇ ਉੱਥੇ ਸਮਾਂ ਲੱਗ ਜਾਂਦਾ। ਅੱਜ ਅਸ਼ਟਪਦੀ ਦੀ ਸੰਪੂਰਨਤਾ ਕਰਦਿਆਂ ਥੋੜ੍ਹੇ ਜਿਹੇ 10 ਮਿੰਟ ਉੱਪਰ ਲੱਗ ਗਏ, ਅਤੇ ਕਮਰੇ 'ਚ ਫਿਰ ਆਉਂਦਿਆਂ ਆਉਂਦਿਆਂ ਕਰਦਿਆਂ ਉਨਾ ਹੀ ਆਪਾਂ ਥੋੜ੍ਹਾ ਜਿਹਾ 5-7 ਮਿੰਟ ਜਿਹੜੀ ਆ ਲੇਟ ਕਥਾ ਸ਼ੁਰੂ ਕੀਤੀ ਸੀ, ਇਸ ਕਰਕੇ ਆਪਾਂ ਜਿਹੜੇ ਆ 5-7 ਮਿੰਟ ਉੱਤੇ ਜਿਹੜੇ ਆ ਉਹ ਲਾ ਦਿੱਤੇ, 6 ਮਿੰਟ ਉੱਪਰ ਹੋਏ ਆ। ਤੋ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਕਿਰਪਾ ਕਰਨ, ਮਹਾਰਾਜ ਜੀ ਦਾ ਪਵਿੱਤਰ ਉਪਦੇਸ਼ ਸਾਡੇ ਹਿਰਦੇ 'ਚ ਵਸੇ, ਅਤੇ ਪਾਠਾਂ ਦਾ ਸ਼ੁੱਧ ਉਚਾਰਨ ਕਰਕੇ ਅਸੀਂ ਵੀ ਸਤਿਗੁਰੂ ਜੀ ਦੇ ਨਾਮ ਦਾ ਬਖਸ਼ੇ ਹੋਏ ਪ੍ਰਸਾਦ ਦਾ ਲਾਹਾ ਲੈ ਕਰਕੇ ਆਪਣੇ ਜਨਮ ਨੂੰ ਸਵਾਰੀਏ, ਆਪਣਾ ਜਨਮ ਸਫਲ ਕਰੀਏ। ਸੱਚੇ ਪਾਤਸ਼ਾਹ ਜੀ ਮਹਾਰਾਜ ਰਹਿਮਤ ਕਰਨ। ਕੱਲ੍ਹ ਨੂੰ ਹੁਣ ਜਿਹੜੀ ਹੈ ਉਹ 16ਵੀਂ ਪੌੜੀ ਜਿਹੜੀ ਹੈ ਉਹ ਆਰੰਭ ਹੋਵੇਗੀ, ਜਿਹਦੇ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਨਿਧਿਆਸਣ ਕਮਾਈ ਕਹਿਣੀ ਹੈ, ਅਤੇ ਸਿੱਧਾਂ ਦੇ ਕੀਤੇ ਹੋਏ ਪ੍ਰਸ਼ਨਾਂ ਦੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਉੱਤਰ ਦੇਣਗੇ। ਭਵਿੱਖਤ ਵਾਕ ਵੀ ਸਤਿਗੁਰੂ ਜੀ ਇਸ ਵਿੱਚ ਕਹਿਣਗੇ ਗਰੀਬ ਨਿਵਾਸ ਸੱਚੇ ਪਾਤਸ਼ਾਹ ਸਿੱਧਾਂ ਦੇ ਪ੍ਰਸ਼ਨ ਕਰਨ ਤੋਂ, ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨਗੇ ਪਾਠਾਂ ਦਾ ਸ਼ੁੱਧ ਉਚਾਰਨ, ਅਤੇ ਮਹਾਰਾਜ ਜੀ ਦੇ ਪਵਿੱਤਰ ਉਪਦੇਸ਼ ਦੀ ਬਾਣੀ ਦੀ ਜੋ ਕਥਾ ਹੈ ਅਰਥਾਂ ਉਹ ਵੀ ਆਪਾਂ ਸਰਵਣ ਕਰਾਂਗੇ। ਸਤਿਗੁਰੂ ਜੀ ਰਹਿਮਤ ਕਰਨ, ਹੋਈਆਂ ਭੁੱਲਾਂ ਬਖਸ਼ ਲੈਣੀਆਂ, ਅੱਗੇ ਵਾਸਤੇ ਸਮਤ ਬਖਸ਼ਣੀ ਜੀ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।